वेलकम टू दिस एपीसोड ऑफ द हरप्रीत सिंह शो। मैं हाँ थोड़ा होस्ट हरप्रीत सिंह सरी ब्रिटिश कोलंबिया कैनेडा तो प्रोग्राम के इस सैगमेंट असं तुम्हें लैके जा रहे हैं नवी दिल्ली जिथे मेरा साथ देंगे विक्रमजीत सिंह रूप राय। एक एजुकेटर ने ऑथर ने ते हिस्टोरियन ने। इन्हें जर्नी बड़ी ही इंट्रस्टिंग है क्योंकि ये संस्कृति नाल यानी कि हैरीटेज नाल जो है लोगों को जोड़ रहे थे। खास तौर उत्ते नौजवान पीढ़ी जो है उस दे विच जो साड़ी संस्कृति है की है उसकी इंपॉर्टेंस उस बारे दस रहे हैं। सो आओ चलते हैं नवी दिल्ली से गलबात का सिलसिला शुरू करते हाँ विक्रमजीत सिंह रूप राय नाल। जी आनो विक्रमजीत सिंह जी, सत श्री अकाल जी। सत श्री अकाल जी, शुक्रिया समा कट के गलबात करने लई। थोड़ा काफ़ी इंट्रस्टिंग करियर है डिजिटल मार्केटिंग तो तुसी हिस्टोरियन बने है तुहाडा इंट्रस्ट टूवर्ड्स संस्कृति साडा हैरीटेज जो है ते उस तो बाद ना सिर्फ तुसी इसनों अपने तक सीमित किया पर हुण तुसी इसनों फैला भी रहे हो। सो ये जर्नी किस तरह शुरू हुई ते किस तरह तुहाडा इंट्रस्ट संस्कृति नूं प्रिजर्व करन विच ते उसके बारे अवेयरनेस क्रिएट करन विच पिया? मैं आईटी दी लाइन च रहा शुरू तो और स्कूल तो ही मैनू शौक सीगा सॉफ्टवेयर वगैरह दे विच ते कम करदे रहे और एक पॉइंट ते आके जदों ग्रोथ अच्छी हो गई इंटरनेशनली घूमन फिरन लग गए और किसी ना किसी प्रोजेक्ट के सिलसिले च बाहर जाना हुंदा सीगा ते जाके देखी जा सीगा कि उत्थे हैरीटेज दे नू लैके किन्ने सीरियस हैगे आ मोन्यूमेंट्स नू किन्ना प्रोटेक्ट करदे आ और किन्ना ऑलमोस्ट एवरीबडी नोज एवरीथिंग अबाउट यू नो जदों किसी स्ट्रक्चर दे नेड़े जाके मैं किसी बारे पुछदा सीगा सब नू पता हुंदा सी ते मैनू भी लोगों ने पूछा कि यू आर फ्रॉम इंडिया ते तुहानू जिहड़ा हैगा आ तुसीं दिल्ली बारे कुछ दसो मैनू कुछ आइडिया सीगा नहीं। सो आई थॉट कि जदों भी मैं वापस जावांगा जाके पहला दिल्ली एक्सप्लोर करांगा। मैं दिल्ली एक्सप्लोर करनी शुरू की थी उत्थे इतना कुछ सीगा दैट इवन आई वाज सरप्राइज कि लोगों को इहदे बारे पता क्यों नहीं जिहड़े लोकी उन्हां मोन्यूमेंट्स दे अराउंड रह रहे ने उन्हां नूं ही उहदे बारे पता नहीं सीगा। सो गलबात करदे करदे मैनूं लग्गिया कि नहीं किसे नूं कुछ ते करना ही पएगा वाई नॉट मी। सो लाइन छड के इहदे विच जिन्ना हो सकिया टाइम देना शुरू करता एंड देयर वाज अ पॉइंट जदों सारा कुछ छड के सिर्फ इहदे लाइक ही हो गए हेरिटेज प्रमोट करना लोकां नूं एजुकेट करना। वाज दिस द ओनली फैक्टर दैट मूव्ड यू फ्रॉम अ स्टेबल जॉब व्हाट यू वर डूइंग एज अ डिजिटल मार्केटिंग गाय टू जस्ट जंप इन टू अ फील्ड इन विच यू नो जिथे असी कल्चर की गल करने हैं सानू भी पता है कि सरकार वालों जिस तरह मोनूमेंट्स प्रिजर्व किए गए हैं लोगों का कितना को इंटरेस्ट है। सो की इसके पिछे कोई खास रीजन होया या जस्ट यू नो यू समबडी आस्क्ड यू एंड यू थॉट दैट आई शुड नो मोर एंड यू जंप्ड इनटू दिस? सी इट स्टार्टेड विद आई वांटेड टू नो मोर एंड देन आई रियलाइज्ड दैट पीपल आर नॉट ओनली अनअवेयर पीपल आर ऑल्सो मतलब उन्होंने कोई अटैचमेंट नहीं है किसी की एंड fact here is je todi attachment ban jaye it's not just a dead structure you get to learn a lot from it kyunki history general mein khali buildings di gal nahi karanga in general mein history and heritage di gal karanga jo bhi sade past vich hoya I'm sorry aaj mera thoda sa gala saath nahi de reha mera but jo bhi sade past vich hoya oh us vele ya te science si ya current affairs si gaye ya kuch ਹੋਰ ਸਟ੍ਰੀਮ ਸੀ ਅੱਜ ਅਸੀਂ ਜਿਹਨੂੰ ਹਿਸਟਰੀ ਬੋਲਦੇ ਹਾਂ। ਸੋ ਜੇ ਅਸੀਂ ਆਪਣੇ ਪਾਸਟ ਵਿੱਚ ਜਾ ਕੇ ਉਹਨੂੰ ਪ੍ਰੋਪਰਲੀ ਸਟੱਡੀ ਕਰੀਏ ਔਰ ਅਸੀਂ ਦੇਖੀਏ ਕਿ ਜੋ ਵੀ ਅੱਜ ਅਸੀਂ ਕਰ ਰਹੇ ਹਾਂ ਕਿਤੇ ਨਾ ਕਿਤੇ ਉਹਦੇ ਵਿੱਚੋਂ ਹੀ ਨਿਕਲ ਕੇ ਆਏ ਹਾਂ ਸੋ ਇਵੋਲਵ ਹੋਏ ਹਾਂ ਟੂ ਦਿਸ ਸਟੇਜ ਤੇ ਕੀ ਅਸੀਂ ਫਿਊਚਰ ਪ੍ਰੈਡਿਕਟ ਕਰ ਸਕਦੇ ਹਾਂ ਉੱਥੋਂ ਦੀ ਮੇਰੀ ਸ਼ੁਰੂਆਤ ਹੋਈ ਮੈਂ ਇਹਨੂੰ ਸਟੱਡੀ ਕਰਨਾ ਸ਼ੁਰੂ ਕੀਤਾ ਔਰ ਫਿਰ ਮੈਨੂੰ ਰਿਅਲਾਈਜ਼ ਹੋਇਆ ਕਿ ਬੱਚਿਆਂ ਨੂੰ ਇਹ ਸਭ ਦੱਸਣਾ ਬਹੁਤ ਜ਼ਰੂਰੀ ਹੈ ਸੋ ਮੈਂ ਟੀਚਿੰਗ ਲਾਈਨ ਦੇ ਵਿੱਚ ਐਂਟਰ ਕਰ ਗਿਆ ਔਰ ਹੁਣ ਮੈਂ ਪੜ੍ਹਾਉਣਾ ਕਾਲਜਿਸ ਵਿੱਚ ਸਕੂਲਸ ਵਿੱਚ ਇਹਦੇ ਬਾਰੇ ਵਿਸਥਾਰ ਵਿੱਚ ਤੁਹਾਡੇ ਤੋਂ ਜਾਣਕਾਰੀ ਲੈਂਦੇ ਹਾਂ ਕਿ ਤੁਸੀਂ ਯੂ ਨੋ ਤੁਸੀਂ ਕ੍ਰੀਏਟਿਵ ਵੇਜ਼ ਡਿਵੈਲਪ ਕੀਤੇ ਇਹ ਕਨਵੈਨਸ਼ਨਲ ਸਬਜੈਕਟਸ ਬਾਰੇ ਦੈਟ ਇਜ਼ ਰੀਅਲੀ ਇੰਟਰਸਟਿੰਗ। ਸੋ ਕਿੰਨੇ ਕਿਹੜੇ ਸਨ ਵਿੱਚ ਇਹ ਸ਼ੁਰੂਆਤ ਹੋਈ ਤੁਹਾਡੀ ਇਹ ਸਫ਼ਰ ਜਿਹੜਾ ਐਜ਼ ਅ ਹੈਰੀਟੇਜ ਐਕਟਿਵਿਸਟ? 24th October 2009 ਵਾਸ ਦੀ ਫਸਟ ਡੇ ਵੈਨ ਆਈ ਵਾਸ ਆਊਟ ਐਕਸਪਲੋਰਿੰਗ ਮੋਨੂਮੈਂਟਸ ਇਸ ਪਰਪਸ ਦੇ ਨਾਲ। ਫਿਰ ਲੜੀ ਨਹੀਂ ਟੁੱਟੀ ਉਦੋਂ ਪਹਿਲਾਂ ਵੀ ਜਾਂਦੇ ਸੀਗੇ ਲੇਕਿਨ ਵੈਸੇ ਮਾੜਾ ਜਿਹਾ ਰਾਊਂਡ ਮਾਰ ਕੇ ਆ ਗਏ ਉਹਨਾਂ ਸੀਰੀਅਸਲੀ ਨਹੀਂ ਸੀ ਲੈਂਦੇ ਸ਼ੌਂਕ ਹਮੇਸ਼ਾ ਤੋਂ ਸੀਗਾ ਲੇਕਿਨ 2009 ਤੋਂ ਤੇ ਪੂਰੀ ਤਰ੍ਹਾਂ ਲੱਗ ਗਏ ਔਰ 2015-16 ਦੇ ਵਿੱਚ ਫਿਰ ਜੋਬ ਛੱਡ ਕੇ ਪਰਮਾਨੈਂਟਲੀ ਮੈਂ ਫੁੱਲ ਟਾਈਮ ਟੀਚਰ ਬਣ ਗਿਆ। ਓਕੇ ਸੋ ਵਿਕਰਮਜੀਤ ਸਿੰਘ ਜੀ ਜਦੋਂ ਅਸੀਂ ਹੈਰੀਟੇਜ ਦੀ ਗੱਲ ਕਰਦੇ ਹਾਂ ਜਾਂ ਮੋਨੂਮੈਂਟਸ ਦੀ ਗੱਲ ਕਰਦੇ ਹਾਂ ਉਹ ਭਾਵੇਂ ਦਿੱਲੀ ਹੈ ਅਤੇ ਭਾਵੇਂ ਹੋਰ ਥਾਵਾਂ ਦੇ ਉੱਤੇ ਹੈਗਾ ਅਸੀਂ ਜਾਂਦੇ ਹਾਂ ਉੱਥੇ ਤਸਵੀਰਾਂ ਖਿਚਵਾਉਂਦੇ ਹਾਂ ਅਤੇ ਉਸ ਤੋਂ ਬਾਅਦ ਅਸੀਂ ਆ ਜਾਂਦੇ ਜੋ ਉਹਨਾਂ ਦੇ ਹਾਲਾਤ ਹੈਗੇ ਨੇ ਦੇਖ ਕੇ ਕਈ ਵਾਰੀ ਅਫਸੋਸ ਵੀ ਹੁੰਦਾ ਹੈ ਕਿ ਇਹ ਕਿਸੇ ਸਮੇਂ ਇਤਿਹਾਸ ਗਵਾਹ ਹੈਗਾ ਇਹਨਾਂ ਚੀਜ਼ਾਂ ਦਾ ਕਿ ਇਹ ਜਾਗਦੀਆਂ ਜਿਉਂਦੀਆਂ ਥਾਵਾਂ ਸੀ ਲੇਕਿਨ ਹੁਣ ਇਹ ਮਰ ਚੁੱਕੀਆਂ ਨੇ ਜੋ ਉੱਥੇ ਆਮ ਜਨਤਾ ਦਾ ਜੋ ਵੀ ਜੋ ਪ੍ਰਤੀਕਰਮ ਹੈਗਾ।
ਸੋ ਜਦੋਂ ਤੁਸੀਂ ਇਹ ਸਭ ਕੁਝ ਦੇਖਿਆ ਤਾਂ ਕਿਸ ਤਰ੍ਹਾਂ ਤੁਸੀਂ ਇਹ ਸੋਚਿਆ ਕਿ ਮੈਂ ਆਪਣੇ ਬੱਚਿਆਂ ਦੇ ਵਿੱਚ ਜਾ ਕੇ ਇਹ ਜਿਹੜੀਆਂ ਚੀਜ਼ਾਂ ਨੇ ਇਹਦੇ ਬਾਰੇ ਅਵੇਅਰਨੈਸ ਕ੍ਰੀਏਟ ਕਰਾਂ, ਉਹਦੇ ਬਾਰੇ ਸਾਨੂੰ ਥੋੜ੍ਹਾ ਦੱਸੋ। ਦੇਖੋ ਜੀ, ਪਹਿਲੀ ਗੱਲ ਤੇ ਜਦੋਂ ਅਸੀਂ ਕਿਸੇ ਬਿਲਡਿੰਗ ਦੀ ਗੱਲ ਕਰਦੇ ਆ, ਮੋਨੂਮੈਂਟ ਦੀ, ਸਾਨੂੰ ਲੱਗਦਾ ਹੈ ਕਿ ਗਵਰਨਮੈਂਟ ਇਹਦੀ ਰੱਖ ਰਖਾਵ ਨਹੀਂ ਕਰ ਰਹੀ, ਕੋਈ ਖਿਆਲ ਕਿਉਂ ਨਹੀਂ ਕਰ ਰਹੀ, ਇੰਨੀ ਬੁਰੀ ਹਾਲਤ ਕਿਉਂ ਹੈ। ਪਹਿਲਾਂ ਮੈਨੂੰ ਵੀ ਇਸ ਤਰ੍ਹਾਂ ਹੀ ਲੱਗਦਾ ਸੀਗਾ, ਸ਼ੁਰੂਆਤ ਉੱਥੇ ਹੀ ਹੋਈ ਬਲਕਿ ਮੇਰੀ। ਤੇ ਜਿੱਦਾਂ ਜਿੱਦਾਂ ਮੈਂ ਇਹਦੇ ਅੰਦਰ ਹੋਰ ਡੀਪ ਜਾਂਦਾ ਗਿਆ, ਮੇਰੀ ਗਵਰਨਮੈਂਟ ਦੇ ਨਾਲ, ਕਈ ਏਜੰਸੀਆਂ ਦੇ ਨਾਲ ਮੇਰੀ ਕਾਫੀ ਅੱਛੇ ਤਾਲੁਕਾਤ ਹੈਗੇ ਆ। ਮੈਂ ਯੂਨੈਸਕੋ ਦਾ ਆਡੀਟਰ ਰਹਿ ਚੁੱਕਾ, ਮੈਂ ਹੋਰ ਕਈ ਆਰਗੇਨਾਈਜੇਸ਼ਨਸ ਲਈ ਕੰਮ ਕਰ ਚੁੱਕਾ ਇੰਡੀਆ ਦੇ ਅੰਦਰ, ਇੰਡੀਆ ਤੋਂ ਬਾਹਰ ਵੀ। ਆਈ ਥਿੰਕ ਗਵਰਨਮੈਂਟ ਕੰਮ ਕਰ ਰਹੀ ਹੈ, ਲੇਕਿਨ ਇੰਡੀਆ ਦੇ ਅੰਦਰ ਮੋਨੂਮੈਂਟਸ ਦੀ ਤਾਦਾਦ, ਉਹਨਾਂ ਦਾ ਵੋਲਿਊਮ ਇੰਨਾ ਜ਼ਿਆਦਾ ਹੈ ਕਿ ਗਵਰਨਮੈਂਟ ਕਿੰਨੀ ਵੀ ਕੋਸ਼ਿਸ਼ ਕਰ ਲੇ, ਦਿੱਲੀ ਅਲੋਨ ਹੈਜ਼ ਰਿਕਾਰਡਡ 1300 ਮੋਨੂਮੈਂਟਸ। ਵਾਓ! ਔਰ ਜਿਹੜੀ ਸਾਡੀ ਨੈਸ਼ਨਲ ਬਾਡੀ ਆਰਕੀਓਲੋਜੀਕਲ ਸਰਵੇ ਆਫ ਇੰਡੀਆ, ਉਹਦੇ ਅੰਡਰ ਬਹੁਤ ਥੋੜੇ 174 ਮੋਨੂਮੈਂਟਸ ਆਉਂਦੇ ਆ ਉਹਦੇ ਅੰਡਰ ਜੀ, ਆਊਟ ਆਫ 1300। ਔਰ ਕਿੰਨੇ ਤੇ ਇਸ ਤਰ੍ਹਾਂ ਸੀਗੇ ਜਦੋਂ ਪਾਰਟੀਸ਼ਨ ਹੋਇਆ, ਤੇ ਦਿੱਲੀ ਇਜ਼ ਪ੍ਰੋਬੇਬਲੀ ਵਨ ਸਿਟੀ ਜਿਹੜੀ ਵਰਲਡ ਦੇ ਅੰਦਰ ਸਭ ਤੋਂ ਜ਼ਿਆਦਾ, ਜਿਹਨੇ ਇੱਕ ਸਿੰਗਲ ਵੇਵ ਦੇ ਅੰਦਰ ਜਿਹਨੂੰ ਰਿਫਿਊਜੀਜ਼ ਮਿਲੇ ਨੇ, ਐਜ਼ ਅ ਸਿਟੀ, ਨਾਟ ਐਜ਼ ਅ ਕੰਟਰੀ ਬਟ ਐਜ਼ ਅ ਸਿਟੀ। ਐਂਡ ਦਿੱਲੀ ਵਾਸ ਨਾਟ ਰੈਡੀ ਫਾਰ ਦੈਟ। ਦਿੱਲੀ ਤੋਂ ਜਾਣ ਵਾਲੇ ਲੋਕ ਘੱਟ ਸੀਗੇ, ਆਉਣ ਵਾਲੇ ਕਈ ਗੁਣਾ ਜ਼ਿਆਦਾ ਸੀਗੇ ਜੀ। ਔਰ ਉਹਨਾਂ ਕੋਲ ਕੋਈ ਆਪਸ਼ਨ ਨਹੀਂ ਸੀ, ਮੋਨੂਮੈਂਟਸ ਖਾਲੀ ਪਏ ਸੀ, ਉਹਨਾਂ 'ਚ ਹੀ ਰਹਿਣ ਲੱਗ ਗਏ। ਹੁਣ ਹੌਲੀ ਹੌਲੀ ਜਾ ਜਾ ਕੇ ਕਿੰਨੇ ਮੋਨੂਮੈਂਟ ਖਾਲੀ ਕਰਾਏ ਗਏ ਨੇ, ਉਹਨਾਂ ਨੂੰ ਪ੍ਰੋਪਰ ਜਗ੍ਹਾ ਦਿੱਤੀਆਂ ਗਈਆਂ ਨੇ, ਟੁੱਕ ਸੈਵਰਲ ਡੈਕੇਡਸ, ਕਿਉਂਕਿ ਬਹੁਤ, ਦੇਖੋ 14 million ਪੀਪਲ ਹੂ ਆਰ ਕਮਿੰਗ ਓਵਰ ਟਰੈਵਲਿੰਗ ਫਰੋਮ ਦਿਸ ਸਾਈਡ ਟੂ ਦੈਟ ਸਾਈਡ ਐਂਡ ਦੈਟ ਸਾਈਡ ਦਿਸ ਸਾਈਡ। ਸੋ ਉਹ ਸਾਰਾ ਕਰਨ ਨੂੰ ਗਵਰਨਮੈਂਟ ਨੂੰ ਕਾਫੀ ਟਾਈਮ ਲੱਗ ਗਿਆ। ਔਰ ਉਸ ਦੌਰਾਨ ਕਿੰਨੇ ਮੋਨੂਮੈਂਟ ਹੈਗੇ ਆ ਜਿਹੜੇ ਡਿਸਟਰੋਏ ਹੋ ਗਏ ਨੇ ਇੱਥੇ, ਕਿਉਂਕਿ ਲੋਕੀ ਆ ਕੇ ਰਹਿਣ ਲੱਗ ਗਏ, ਕਿੰਨਿਆਂ ਨੇ ਉੱਥੇ ਘਰ ਬਣਾ ਲਏ, ਐਕਸਪੈਂਸ਼ਨ ਕਰ ਲਈਆਂ, ਫੈਮਲੀਜ਼ ਵਧਣੀਆਂ ਸ਼ੁਰੂ ਹੋ ਗਈਆਂ, ਇਟ ਹੈਜ਼ ਬੀਨ 70 years ਨਾਓ। ਔਰ ਉਸ ਤੋਂ ਪਹਿਲਾਂ ਵੀ ਕਈ ਬਿਲਡਿੰਗ ਸੀਗੀਆਂ ਜਿਹਨਾਂ ਦਾ ਕੋਈ ਖਿਆਲ ਨਹੀਂ ਸੀ ਰੱਖਿਆ ਜਾ ਰਿਹਾ, ਬ੍ਰਿਟਿਸ਼ ਗਵਰਨਮੈਂਟ ਉਹਨਾਂ ਧਿਆਨ ਨਹੀਂ ਸੀ ਦੇ ਰਹੀ। ਸੋ ਇੰਡੀਅਨ ਗਵਰਨਮੈਂਟ ਹੁਣ ਸੰਭਾਲ ਰਹੀ ਹੈ ਚੀਜ਼ਾਂ ਨੂੰ, ਬਟ ਟਾਈਮ ਲੱਗ ਰਿਹਾ ਹੈ ਔਰ ਵਾਲਿਊਮ ਬਹੁਤ ਜ਼ਿਆਦਾ ਹੈ, ਹੌਲੀ ਹੌਲੀ ਪਹੁੰਚ ਰਹੇ ਨੇ। ਸੋ ਮੇਰਾ ਆਬਜੈਕਟਿਵ ਇਹ ਸੀਗਾ ਕਿ ਵਾਈ ਸ਼ੁਡ ਗਵਰਨਮੈਂਟ ਡੂ ਆਲ ਦਿਸ ਸਟਫ, ਆਲ ਦਿਸ, ਸਾਡੀ ਵੀ ਤਾਂ ਕੋਈ ਰਿਸਪੋਂਸਿਬਿਲਟੀ ਹੈ। ਅਸੀਂ ਅੱਛਾ ਇੰਡੀਆ ਦੇ ਅੰਦਰ ਅਸੀਂ ਕਹਿੰਦੇ ਹਾਂ ਕਾਰਪੋਰੇਟ ਸੋਸ਼ਲ ਰਿਸਪੋਂਸਿਬਿਲਿਟੀ, CSR। ਕੋਈ ਵੀ ਜਿਹੜਾ ਹੈਗਾ ਆ ਕੰਪਨੀ ਜਿਹਦੇ 200,000 ਤੋਂ ਜ਼ਿਆਦਾ ਦੀ ਇਨਕਮ ਹੈਗੀ ਹੈ, ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਨਹੀਂ, ਆਈ ਥਿੰਕ 200 crore ਹੈ ਸ਼ਾਇਦ, 200 ਕੁਛ ਇੱਕ ਲਿਮਿਟ ਹੈਗੀ ਹੈ ਕਿ ਇਸ ਲਿਮਿਟ ਤੋਂ ਉੱਪਰ ਜਦੋਂ ਤੁਸੀਂ ਹੋ ਜਾਂਦੇ ਹੋ ਤਾਂ ਤੁਹਾਨੂੰ ਸੋਸ਼ਲ ਕੌਜ਼ ਵਾਸਤੇ ਪੈਸਾ ਲਗਾਉਣਾ ਪੈਂਦਾ ਹੈ। ਲੇਕਿਨ ਇੱਦਾਂ ਦੀਆਂ ਕਿੰਨੀਆਂ ਕੰਪਨੀਆਂ ਨੇ, ਉਦੋਂ ਕਈ ਗੁਣਾ ਜ਼ਿਆਦਾ ਤੇ ਪਾਪੂਲੇਸ਼ਨ ਹੈ। ਸੋ ਵਾਈ ਨਾਟ ISR, ਇੰਡੀਵਿਜੁਅਲ ਸੋਸ਼ਲ ਰਿਸਪੋਂਸਿਬਿਲਿਟੀ ਇਨਸਟੈਡ ਆਫ ਕਾਰਪੋਰੇਟ ਸੋਸ਼ਲ ਰਿਸਪੋਂਸਿਬਿਲਿਟੀ। ਸੋ ਆਈ ਸਟਾਰਟਡ ਵਰਕਿੰਗ ਔਨ ਦੈਟ, ਲੋਕਾਂ ਨੂੰ ਲਿਆ ਲਿਆ ਕੇ ਐਜੂਕੇਟ ਕੀਤਾ, ਮੋਨੂਮੈਂਟਸ ਦੀ ਰੱਖ ਰਖਾਵ ਸ਼ੁਰੂ ਕੀਤਾ, ਤੇ ਗੱਡੀ ਚੱਲਦੀ ਗਈ ਅੱਗੇ। ਵੰਡਰਫੁਲ! ਸੋ ਜਿਹੜੀ ਗੱਡੀ ਚੱਲਦੀ ਰਹੀ, ਇਸ ਦੇ ਵਿੱਚ ਦਿੱਲੀ ਟੌਪ 10 ਹੈਰੀਟੇਜ ਟੌਪ 10 ਨਾਂ ਦੀ ਤੁਸੀਂ ਜਿਹੜੀ ਬੁਕਲੈਟ ਬਣਾਈ, ਇਹ ਬੜੀ ਮਸ਼ਹੂਰ ਹੋਈ। ਤੁਸੀਂ ਕਿਹਾ 1300 ਤੋਂ ਵੱਧ ਮੋਨੂਮੈਂਟਸ ਜਿਹੜੇ ਨੇ ਜਿਹੜੇ ਦਿੱਲੀ ਦੇ ਇਕੱਲੇ ਦੇ ਵਿੱਚ ਹੀ ਹਨ, ਪਰ ਜਿਹੜੇ 10 ਤੁਸੀਂ ਲਿਸਟ ਕੀਤੇ, ਬਰੀਫਲੀ ਇਹਨਾਂ ਦੇ ਬਾਰੇ ਸਾਨੂੰ ਦੱਸੋਗੇ ਕਿ ਕਿਹੜੇ ਕਿਹੜੇ ਮੇਜਰ ਤੁਸੀਂ ਮੋਨੂਮੈਂਟਸ ਨੂੰ ਆਈਡੈਂਟੀਫਾਈ ਕੀਤਾ? ਮੇਰੀ ਇਹ ਜਿਹੜੀ ਬੁੱਕ ਹੈਗੀ ਹੈ ਦਿੱਲੀ ਹੈਰੀਟੇਜ ਟੌਪ 10, ਐਕਚੁਅਲੀ ਇੱਕ ਸੀਰੀਜ਼ ਹੈ। ਉਹਦੀ ਪਹਿਲੀ ਕਿਤਾਬ ਆਈ ਸੀਗੀ 2 ਸਾਲ ਪਹਿਲਾਂ ਔਨ ਬਾਉਲੀਸ, ਤੇ ਹੁਣ ਉਹਦੀ ਨੈਕਸਟ ਕਿਤਾਬ ਆ ਰਹੀ ਹੈ, ਆਲਰੇਡੀ ਪ੍ਰਿੰਟ ਵਿੱਚ ਚਲੀ ਗਈ ਹੈ, ਦੈਟ ਇਜ਼ ਔਨ ਫੋਰਟਸ, ਓਕੇ, ਫੋਰਟਸ ਆਫ ਦਿੱਲੀ। ਮੈਂ ਕੀ ਕੀਤਾ, ਮੇਰੇ ਲਈ, ਮੈਨੂੰ ਹਰ ਕੋਈ ਕਹਿ ਰਿਹਾ ਸੀਗਾ ਕਿ ਕਿਉਂ ਨਹੀਂ ਤੁਸੀਂ ਕੋਈ ਕਿਤਾਬ ਲਿਖਦੇ, ਕਿਤਾਬ ਲਿਖਦੇ। ਮੇਰੇ ਲਈ ਪ੍ਰੋਬਲਮ ਐ ਸੀਗੀ ਕਿ ਮੈਂ 1300 ਤੇ ਇਕੱਠੀ ਕਿਤਾਬ ਨਹੀਂ ਲਿਖ ਸਕਦਾ, ਰਾਈਟ, ਬਹੁਤ ਟਾਈਮ ਲੱਗ ਜਾਏਗਾ, ਕਿਉਂਕਿ ਸਿਰਫ ਬਾਉਲੀਜ਼ ਦੇ ਉੱਤੇ ਲਿਖਣ ਲਈ, ਸਟੈਪ ਵੈਲਸ ਤੇ ਲਿਖਣ ਲਈ ਮੈਨੂੰ 5 ਸਾਲ ਲੱਗੇ ਨੇ, ਓਕੇ, ਔਰ 4 ਸਾਲ ਲੱਗੇ ਨੇ ਫੋਰਟਸ ਦੇ ਉੱਤੇ ਲਿਖਣ ਲਈ ਜੀ, ਕਿਉਂਕਿ ਮਟੀਰੀਅਲ ਨਹੀਂ ਮਿਲ ਪਾ ਰਿਹਾ ਪ੍ਰੋਪਰ। ਐਂਡ ਦੈਟਸ ਵੈਨ ਆਈ ਰਿਅਲਾਈਜ਼ਡ ਕਿ ਇੰਗਲਿਸ਼ ਦੇ ਵਿੱਚ ਪ੍ਰੋਪਰ ਕੰਟੈਂਟ ਨਹੀਂ ਹੈਗਾ। ਪਹਿਲਾਂ ਮੈਂ ਉਰਦੂ ਸਿੱਖੀ, ਫਾਰਸੀ ਥੋੜੀ ਬਹੁਤ ਆਪਣੀ ਬ੍ਰਸ਼ਅਪ ਕੀਤੀ, ਐਂਡ ਨਾਟ ਦ ਮਾਡਰਨ ਫਾਰਸੀ, ਪੁਰਾਣੀ ਜਿਹੜੀ ਫਾਰਸੀ ਉਸ ਵੇਲੇ ਚੱਲਦੀ ਸੀ ਕੋਰਟ ਦੀ ਲੈਂਗੁਏਜ, ਉਹ ਸਿੱਖਣੀ ਪਈ ਜੀ। ਸੋ ਉਹਨਾਂ ਕਿਤਾਬਾਂ ਨੂੰ, ਬਲਕਿ ਇੱਥੇ ਇੱਕ ਹੋਰ ਟੋਪਿਕ ਤੇ ਮੈਂ ਰੀਡ ਕਰ ਰਿਹਾ ਸੀਗਾ, ਕੋਲੀ ਪਈਆਂ ਨੇ ਬੁੱਕਸ ਵਗੈਰਾ। ਸੋ ਬੈਠ ਕੇ ਜਦੋਂ ਇਹਨਾਂ 'ਚ ਰਿਸਰਚ ਕੀਤਾ, ਪਤਾ ਚੱਲਿਆ ਕਿ ਅਸੀਂ ਕਿੰਨੀਆਂ ਇੱਦਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਹੁਣ ਜਿਹਨਾਂ ਨੂੰ ਅਸੀਂ ਜਾਣਦੇ ਹੀ ਨਹੀਂ, ਨਾਮ ਬਦਲ ਗਏ ਨੇ ਜਗ੍ਹਾਵਾਂ ਦੇ, ਮੋਨੂਮੈਂਟਸ ਦੇ, ਉਹਨਾਂ ਦੀ ਹਿਸਟਰੀ ਮਾਡਰਨ ਟਾਈਮ ਦੇ ਵਿੱਚ ਕਾਫੀ ਡਿਫਰੈਂਟ ਹੋ ਗਈ ਹੈ। ਐਂਡ ਮੋਰ ਇੰਪੋਰਟੈਂਟਲੀ, ਵੀ ਹੈਵ ਗਾਟ ਐਂਗਲਿਸਾਈਜ਼ਡ ਨੇਮਸ, ਕਿਉਂਕਿ ਅੰਗਰੇਜ਼ਾਂ ਨੇ ਇੰਗਲਿਸ਼ ਵਿੱਚ ਜਦੋਂ ਲਿਖਿਆ ਤੇ ਕਈਆਂ ਜਗ੍ਹਾ ਦੇ ਨਾਮ ਦੇ ਮਤਲਬ, ਸਪੈਲਿੰਗ, ਐਲਫਾਬੈਟ, ਬਹੁਤ ਕੁਝ ਬਦਲ ਗਿਆ, ਰਾਈਟ? ਫਿਰ ਅਸੀਂ ਇੰਗਲਿਸ਼ ਤੋਂ ਹਿੰਦੀ ਬਣਾਈ ਹੈ। ਐਬਸੋਲੂਟਲੀ! ਤਾਂ ਇਹਦੇ ਵਾਸਤੇ ਜਿਹੜੀ ਤੁਸੀਂ ਮਿਹਨਤ ਕੀਤੀ ਇੰਨੀ ਜ਼ਿਆਦਾ, ਇਹਦੇ ਵਾਸਤੇ ਤੁਹਾਡਾ ਰਿਸਰਚ ਕਿਵੇਂ ਤੁਸੀਂ ਕੀਤੀ, ਕੀ ਸਰਕਾਰੀ ਜਿਹੜੇ ਸਾਡੇ ਕੋਲ ਰੈਕਡਸ ਹੈਗੇ ਨੇ ਉਹਨਾਂ ਤੱਕ ਹੀ ਸੀਮਤ ਰਹੇ, ਜਾਂ ਹੋਰ ਤੁਸੀਂ ਜੋ ਕੁਝ ਕੀਤਾ, ਇਸ ਬਾਰੇ ਤੁਹਾਡੇ ਤੋਂ ਜਾਣਕਾਰੀ ਲੈਣੀ। ਇਸ ਛੋਟੀ ਜਿਹੀ ਕਮਰਸ਼ਲ ਬ੍ਰੇਕ ਤੋਂ ਬਾਅਦ ਵਾਪਸ ਆ ਕੇ ਤੁਹਾਡੇ ਨਾਲ ਸਾਂਝ ਪਾਉਂਦੇ ਹਾਂ ਜੀ।
ਕੀ ਤੁਸੀਂ ਸਰੀ ਡੈਲਟਾ ਰਿਚਮੰਡ ਐਬਸਫੋਰਡ ਜਾਂ ਵੈਂਕੂਵਰ ਵਿੱਚ ਨਵਾਂ ਘਰ ਬਣਾਉਣ ਬਾਰੇ ਸੋਚ ਰਹੇ ਹੋ ਜਾਂ ਫਿਰ ਪੁਰਾਣੇ ਘਰ ਨੂੰ ਰੈਨੋਵੇਟ ਕਰਨਾ ਚਾਹੁੰਦੇ ਹੋ ਤੁਹਾਨੂੰ ਲੋੜ ਹੈ ਇੱਕ ਤਜਰਬੇਕਾਰ ਬਿਲਡਰ ਇੱਕ ਕ੍ਰੀਏਟਿਵ ਇੰਟੀਰੀਅਰ ਡਿਜ਼ਾਈਨਰ ਦੀ ਜੋ ਤੁਹਾਨੂੰ ਸਹੀ ਤਰ੍ਹਾਂ ਗਾਈਡ ਕਰ ਸਕਣ ਤੇ ਤੁਹਾਡੇ ਸੁਪਨੇ ਦੇ ਘਰ ਨੂੰ ਉਸਾਰ ਸਕਣ ਅੱਜ ਹੀ ਕਾਲ ਕਰੋ ਹਰਪ੍ਰੀਤ ਜਾਂ ਸੰਦੀਪ 604-825-9295 ਉੱਤੇ ਪਾਪਾ ਤੁਸੀਂ ਅੱਜ ਕਿਉਂ ਉਦਾਸ ਹੋ बेटा तेरे चाचा दी कोरोना वायरस करके डेथ हो गई है क्योंकि उसने मेरे कहन दे बावजूद भी टीका नहीं लगवाया। चाचा जी तो पढ़े लिखे सेहतमंद अते रोज एक्सरसाइज करन वाले सन, फिर उन्होंने टीका क्यों नहीं लगवाया? उसनु डर सी कि इस टीके दे माड़े प्रभाव हो सकते हैं अते ए सुरक्षित नहीं है। हालांकि मैं उनु बहुत समझाया कि ए सब अफवाहां हन अते ए टीके विज्ञानिकां अते डॉक्टरां दी मेहनत अते खोज दा नतीजा हन। पापा हुण तां साडे सारे परिवार दे मेंबरां नूं टीका जरूर लगवा लेना चाहिदा है। सिख हेल्थ फाउंडेशन दी अपील है कि अज ही वैक्सीनेशन करवाओ अते अपने नाल देयां नूं भी टीका लगवान दी प्रेरणा करो। आओ असीं सिख हेल्थ फाउंडेशन दी इस मुहिम दा हिस्सा बणीए। ਲੈਣਾ ਚਾਹੁੰਦੇ ਹੋ ਨਵੇਂ ਤੇ ਵਧੀਆ ਅਪਲਾਈਂਸਿਸ ਜਿਵੇਂ ਕਿ ਸਟੋਵ, ਓਵਨ, ਫ੍ਰਿਜ, ਵਾਸ਼ਰ ਡਰਾਇਅਰ, ਮਾਈਕ੍ਰੋਵੇਵ, ਫ੍ਰੀਜ਼ਰ ਜਾਂ ਡਿਸ਼ਵਾਸ਼ਰ, ਤਾਂ ਫਿਰ ਪਹੁੰਚੋ ਪ੍ਰੀਮੀਅਮ ਅਪਲਾਈਂਸਿਸ ਤੇ। ਇਹਨਾਂ ਦੀਆਂ 3 ਬ੍ਰਾਂਚਸ ਸਰੀ, ਐਬਟਸਫੋਰਡ ਤੇ ਚਿਲਵੈਕ ਵਿੱਚ ਹਨ। ਇੱਥੇ ਤੁਹਾਨੂੰ ਵਾਜਬ ਕੀਮਤਾਂ ਤੇ ਅਪਲਾਈਂਸਿਸ ਮਿਲਣਗੇ। ਇਹ ਡਿਲੀਵਰੀ ਤੇ ਇੰਸਟਾਲੇਸ਼ਨ ਵੀ ਕਰਦੇ ਹਨ। ਸਪੈਸ਼ਲ ਪੈਕੇਜਸ ਫਾਰ ਬਿਲਡਰਸ ਐਂਡ ਹੋਮ ਓਨਰਸ। ਕਾਲ 604-590-4140 604-590-4140। स्वागत करते हैं जी एक बार फिर आप सब दा अज दे इस प्रोग्राम विच। मेरे नाल साथ दे रहे ने विक्रमजीत सिंह रूप राय, जिहड़े कि हिस्टोरियन ने, ऑथर ने, ते खास तौर उत्ते इन्हां दा जिहड़ा इंटरस्ट हैगा ओह हैरीटेज साइट्स जिहड़ियां हैगियां साडियां उन्हां नूं किवें आने वाली पनीरी तक पहुँचाया जाए। तो बड़े ही वक्रे कन्वेंशनल जिहड़ी सबजैक्ट्स ने उन्हां नूं इह वक्रे तरीके नाल उन्हां नूं पढ़ाते ने, समझाते ने, तो इन्हां ने गेम्स भी जिहड़ियां ने ओह बनाईआं ने। लेकिन उस तों पहलां कि असीं गलबात करिए इन्हां दे नाल, दस दईए कि अज दा इह प्रोग्राम तुहाडे तक पहुँचाया जा रहा है AMC इंश्योरेंस दे सहयोग नाल। होम, ऑटो, ट्रैवल, बिजनेस, लाइफ या रिक्रिएशनल इंश्योरेंस लैनी है तो फिर 9 ब्रांचेज ने इन्हां दीआं लोअर मेनलैंड विच जिहड़ियां तुहानूं सर्व कर दियां ने। हफ्ते दे 7 दिन सवेरे 8:30 तों लैके रात दे 9 बजे तक खुले रहिंदे ने। होर जानकारी लई कॉल करो AMC इंश्योरेंस नूं 604-507-6666 604-507-6666। साडे अगले सहयोगी हन अग्निहोत्री इमीग्रेशन कंसल्टिंग। टैंपरेरी स्टेटस PR, नवें हो कैनेडा विच, कैनेडा आना चाहते हो, अंतरराष्ट्रीय विद्यार्थी हो, सिटीजनशिप बारे जानकारी लेनी है या फिर हायर करने फॉरन वर्कर्स, एक्सप्रेस एंट्री या फिर स्पॉन्सर करने पेरेंट्स या ग्रैंड पेरेंट्स, तो तुसी डिपेंड कर सकते हो इन्हां दी सर्विसिज ते। नीरा अग्निहोत्री 2006 तो सर्टिफाइड इमीग्रेशन कंसल्टेंट वजो काम कर रहे हैं। ये तुहानूं वादा करते हैं कि ऑनस्ट रिलायबल इनफॉर्मेशन देंगे ते तुहानूं सही गाइड करनगे। ਹੋਰ ਜਾਣਕਾਰੀ ਲਈ ਕਾਲ ਕਰੋ 604-597-2284 604-597-2284। ਸੋ ਮੁੜ ਤੋਂ ਚੱਲਦੇ ਹਾਂ ਜੀ ਅਸੀਂ ਵਿਕਰਮਜੀਤ ਸਿੰਘ ਜੀ ਕੋਲ ਅਤੇ ਉਹਨਾਂ ਨਾਲ ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ। ਵਿਕਰਮਜੀਤ ਸਿੰਘ ਨੂੰ ਬਹੁਤ ਨਾਮਤਾ ਮਿਲੀ ਹੈਗੀ ਹੈ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਵੀ, ਯੂਨੈਸਕੋ, ਉਸ ਤੋਂ ਇਲਾਵਾ ਇਹਨਾਂ ਨੂੰ ਕਮਿਊਨਿਟੀ ਕ੍ਰੂਸੇਡਰ, ਹੈਰੀਟੇਜ ਕ੍ਰੂਸੇਡਰ ਕਿਹਾ ਜਾਂਦਾ ਹੈ। ਅਤੇ ਇਹ ਵਿਦਿਆਰਥੀਆਂ ਕੋਲ ਜਾਂਦੇ ਨੇ, ਜਿਸ ਤਰ੍ਹਾਂ ਤੁਸੀਂ ਤਸਵੀਰ ਵਿੱਚ ਵੀ ਦੇਖ ਰਹੇ ਹੋ ਕਿ ਵਿਦਿਆਰਥੀ ਬੈਠੇ ਨੇ ਸੈਂਟਰ 'ਚ ਖਲੋ ਕੇ ਉਹਨਾਂ ਨੂੰ ਦੱਸ ਰਹੇ ਨੇ ਇਤਿਹਾਸ ਬਾਰੇ। ਉਸ ਤੋਂ ਇਲਾਵਾ ਇਹ ਗੇਮਸ ਜਿਹੜੀਆਂ ਇਹਨਾਂ ਨੇ ਕਾਇਮ ਕੀਤੀਆਂ ਨੇ ਅਤੇ ਇਹ ਟੈਡਐਕਸ ਸਪੀਕਰ ਵੀ ਰਹਿ ਚੁੱਕੇ ਨੇ ਅਤੇ ਜਾ ਕੇ ਉੱਥੇ ਹੈਰੀਟੇਜ ਦੇ ਬਾਰੇ ਗੱਲਬਾਤ ਕਰਦੇ ਨੇ। ਸੋ ਬ੍ਰੇਕ ਤੋਂ ਪਹਿਲਾਂ ਮੇਰਾ ਸਵਾਲ ਸੀ ਵਿਕਰਮਜੀਤ ਸਿੰਘ ਜੀ ਕਿ ਜਿਹੜੀ ਰੀਸਰਚ ਤੁਸੀਂ ਕੀਤੀ, ਥੋੜ੍ਹਾ ਜਿਹਾ ਉਹਦੇ ਬਾਰੇ ਦੱਸੋ ਕਿ ਅਸੀਂ ਜਾਣਦੇ ਹਾਂ। ਫੋਰ ਐਗਜ਼ਾਮਪਲ ਦਿੱਲੀ ਦੇ ਵਿੱਚ ਗਏ ਅਸੀਂ, ਦੇਖਿਆ ਰੈੱਡ ਫੋਰਟ, ਦੇਖਿਆ ਉੱਥੇ ਜਿੰਨੀ ਕੁ ਥੋੜ੍ਹੀ ਜਿਹੀ ਇਨਫੋਰਮੇਸ਼ਨ ਲਿਖੀ ਉਹ ਅਸੀਂ ਪੜ੍ਹ ਲੈਂਦੇ ਅਤੇ ਉਸ ਤੋਂ ਬਾਅਦ ਗੱਲ ਮੁੱਕ ਜਾਂਦੀ ਹੈ। ਪਰ ਜਿਹੜੇ ਤੁਸੀਂ ਟੌਪ 10 ਜਿਹੜੀਆਂ ਤੁਸੀਂ ਆਈਡੈਂਟੀਫਾਈ ਕਰਕੇ ਇਹ ਪਹਿਲੀ ਆਪਣੀ ਬੁੱਕਲੈਟ ਕੱਢੀ, ਉਹਦੇ ਵਾਸਤੇ ਰਿਸਰਚ ਦਾ ਮਾਧਿਅਮ ਕੀ ਸੀ ਤੁਹਾਡਾ? ਪਹਿਲਾਂ ਤਾਂ ਮੇਰੇ ਕੋਲ ਬੇਸਿਕ ਜਿਹੜੀ ਇਨਫੋਰਮੇਸ਼ਨ ਸੀਗੀ ਔਨਲਾਈਨ ਮੈਂ ਦੇਖੀ, ਜੋ ਸ਼ੁਰੂ ਸ਼ੁਰੂ ਲਿਸਟ ਕੱਢੀ ਸੀ ਉਦੋਂ ਮੈਨੂੰ ਦਿੱਲੀ ਦੇ ਅੰਦਰ 15-20 ਮੋਨੂਮੈਂਟਸ ਦਾ ਹੀ ਪਤਾ ਚੱਲਿਆ ਸੀਗਾ। ਕਰਦੇ ਕਰਦੇ ਐਕਸਪੈਂਸ਼ਨ ਹੋਈ ਤੇ ਮੇਰੇ ਕੋਲ ਕੁਝ ਬੁੱਕਸ ਦਾ ਮੈਨੂੰ ਪਤਾ ਚੱਲਿਆ 1800 ਦੇ ਉਹਦੇ ਅੰਦਰ, 1900 ਦੀ ਬਿਗਨਿੰਗ ਦੇ ਵਿੱਚ ਲੋਕ 1909-1910 ਦੇ ਕਰੀਬ ਕੁਛ ਕਿਤਾਬਾਂ ਲਿਖੀਆਂ ਗਈਆਂ ਸੀਗੀਆਂ। ਇਹਨਾਂ ਚੋਂ ਕੁਛ ਉਰਦੂ ਵਿੱਚ ਸੀਗੀਆਂ, ਇੱਕ ਤੋਂ ਇੰਗਲਿਸ਼ ਵਿੱਚ ਵੀ ਸੀਗੀਆਂ, ਜਿਹਨਾਂ ਦੇ ਅੰਦਰ ਇੱਕ ਬਹੁਤ ਡਿਟੇਲ ਲਿਸਟਿੰਗ ਬਣਾਈ ਸੀ ਤੇ ਅੰਗਰੇਜ਼ਾਂ ਨੇ ਇੱਕ ਆਡਿਟ ਕਰਾਇਆ ਸੀਗਾ ਦਿੱਲੀ ਦਾ, ਉਹਦੀ ਲਿਸਟਿੰਗ ਇੱਕ ਮੈਨੂੰ ਮਿਲ ਗਈ। ਸੋ ਉਹਨਾਂ ਨੂੰ ਸਟੱਡੀ ਕਰਕੇ ਔਰ ਪ੍ਰੋਪਰਲੀ ਉੱਥੋਂ ਦੀ ਮੇਰੇ ਕੋਲ ਇੱਕ ਪ੍ਰੋਪਰ ਲਿਸਟ ਤਿਆਰ ਹੋ ਗਈ, ਲੇਕਿਨ ਹੁਣ ਉਹਨਾਂ ਦੀ ਹਿਸਟਰੀ ਨਹੀਂ ਸੀ ਮਿਲ ਰਹੀ। ਇਸ ਕੰਮ ਲਈ ਮੈਨੂੰ ਆਰਕਾਈਵਸ, ਨੈਸ਼ਨਲ ਆਰਕਾਈਵਸ ਵਿੱਚ ਵਾਰ ਵਾਰ ਜਾਣਾ ਪਿਆ, ਮੈਨੂੰ ਗਵਰਨਮੈਂਟ ਦੇ ਹੋਰ ਕਈ ਯੂਨੀਵਰਸਿਟੀਜ਼ ਦੇ ਵਿੱਚ ਆਰਕਾਈਵਸ ਹੈਗੀਆਂ ਨੇ, ਮੈਨੂਸਕ੍ਰਿਪਟਸ ਪਈਆਂ ਨੇ ਕਈ ਜਗ੍ਹਾ ਤੇ,
रिकॉर्ड्स अलग अलग जगह पे पे ने सारे लभने पे ओदे विच ज्यादा टाइम लग गया। बट हाँ हाथ पैर मारे थोड़े जे गलबात की लोगों ना किसी ने गल करते दस अच्छा तुम इस चीज बारे लभ रहे हो जिदा हम दिल्ली च एक राजों की बाउली है जी दौलत खान की हैगी है वो जो लाहौर का गवर्नर से पर जलंधर का भी गवर्नर रहा जी जलंधर च काफी टाइम रहा। सो मैं जाके उत्थे दे रिकॉर्ड्स लभ रहा सीगा मैनू दिल्ली च ही मिल गए उस डिपार्टमेंट दे अंदर उस सैक्शन दे अंदर कि पंजाब दे विच उहदी की इनफॉर्मेशन पंजाब नाल एसोसिएटेड उस बंदे दी की इनफॉर्मेशन है कि उत्थे कोई रिकॉर्ड है कि वह दिल्ली वाल आया और उन्हें इत्थे आके कुछ कंस्ट्रक्शन की वाइल द एम्परर वाज सिटिंग इन आगरा तो वह दिल्ली नू दिल्ली च डेवलपमेंट करवा रहा सीगा जबकि दिल्ली उहदा एरिया नहीं। सो इस तरीके नाल लिंक क्रिएट कर करके ते अपनी रिसर्च की एंड आई थिंक मेरी बुक मेरे को इतनी शायद पई भी होवे जी। सो ये बॉलियां जड़े बारे तुसी दस रहे हो कि ये तुसी मेजर 10 बॉलियां जड़ियां कीतियां राइट ओके वंडरफुल। सो पाठशाला असी सुनने हैं जी ये शब्द असी सुने पर तुसी एक नवा लफ्ज़ इजाज कीता हैरीटेज शाला यानी कि स्कूल्स दे विच जाके हैरीटेज लैब्स तुसी लानी शुरू की थी ये बारे किमें तो आइडिया आया क्योंकि तुसी तो मैं देख रहा सी तुहाडे साइट ते जाके मैं इनफॉर्मेशन लै रहा सी कि बहुत नामवर जिहड़े स्कूल्स ने उन्हां तुसी जानदे हैगे हो उत्थे बच्चों तुसी इतिहास नाल जोड़दे हो। सो टेल अस हाउ डिड दिस आइडिया डिवेलप एंड इस दे विच तुसी इह हैरीटेज शाला विच की करदे हो। आई थिंक ऑलमोस्ट एंटायर इंडिया इज फैसिनेटेड बाय साइंस ते हरेक नूं हुंदा कि साइंस लै लईए असीं कुछ वड्डे बन जांगे कुछ वधिया कर लांगे और मैं आप साइंस स्टूडेंट रहा लेकिन हुन मैं रियलाइज कर रहा है कि मैं साइंस उन्ना ज्यादा फायदा नहीं दे रही जिन्ना हिस्ट्री दे रही है। तो साइंस के अंदर जी सब तो कॉमन चीज होंगी होंगे लैब्स। सो आई थॉट कि क्यों ना मैं हैरीटेज दी लैब्स बना दा। सो हैरीटेज की प्रयोगशाला तो हैरीटेज शाला बन गया तो प्रयोगशाला जी लैब्स है हैरीटेज लैब्स वो मैं सैटअप करदा जिथे मैं अलग अलग गेम्स एक्टिविटीज है मेरिया वो मैं जाके बच्चों के नाल कंडक्ट करदा। टीचर्स नूं बेसिकली मैं टीचर्स नूं ज्यादा ट्रेन करदा क्योंकि मैं कल्ला हर जगह नहीं हो सकता। सो ऑल ओवर इंडिया में ट्रैवल करके टीचर्स नूं ट्रेन करदा और उन्हां तों लैब सैटअप कराना स्कूल जिथे असीं एक्टिविटीज और गेम्स के थ्रू जिहड़े कन्वेंशनल सब्जेक्ट्स आ फिजिक्स हो गया मैथ्स हो गया असीं उह पढ़ाने। ओके थोड़ा जिहा इहनूं होर एलैबोरेट करोगे कि किस तरह तुसीं जोड़दे हो हैरीटेज नूं। हां श्योर सो लेट मी गिव यू वन एग्जांपल। या हां जी वी ऑल नो अबाउट मोनालिसा। मोनालिसा दी पोर्ट्रेट क्लास ਦੇ ਵਿੱਚ ਲਗਾਤੀ ਜਾਂਦੀ ਹੈ ਔਰ ਇਹਦੇ ਗੱਲਬਾਤ ਅਸੀਂ ਸਟਾਰਟ ਕਰ ਲਈਦੀ ਹੈ। ਮੋਨਾਲੀਸਾ ਦੀ ਸਮਾਈਲ ਉਹਦੀਆਂ ਆਈਸ ਕਿੱਧਰ ਨੂੰ ਦੇਖ ਰਹੀਆਂ ਨੇ ਕੀ ਇਹ ਬੱਚੇ ਇੰਗੇਜ ਕਰ ਲੈਂਦੇ ਆ। ਸਿੰਪਲ ਕੁਐਸਚਨ ਜਦੋਂ ਉਹਨਾਂ ਨੂੰ ਪੁੱਛਣੇ ਸ਼ੁਰੂ ਕਰੋ ਗੱਲ ਕਰਦੇ ਕਰਦੇ ਉਹਨੂੰ ਥੋੜਾ ਜਿਹਾ ਕੰਪਲੈਕਸ ਕਰ ਦਿੱਤਾ ਕਿ ਉਹਦੀਆਂ ਬ੍ਰਸ਼ ਸਟ੍ਰੋਕਸ ਬਾਰੇ ਗੱਲ ਸ਼ੁਰੂ ਕਰ ਦਿੱਤੀ ਕਿ ਅੱਛਾ ਕਿਹਨੇ ਬਣਾਈ ਸੀ ਲਿਓਨਾਰਡੋ ਦਾ ਵਿੰਚੀ ਨੇ ਬਣਾਈ ਸੀ ਕਿਸ ਤਰ੍ਹਾਂ ਦਾ ਬ੍ਰਸ਼ ਯੂਜ਼ ਕਰਦਾ ਸੀਗਾ ਉਹਦੇ ਬ੍ਰਿਸਲਸ ਕਿਸ ਬਾਲ ਦੇ ਬਣੇ ਹੁੰਦੇ ਸੀ ਕਿਹੜੇ ਜਾਨਵਰ ਦੇ ਬਾਲ ਦੇ ਗੱਲ ਕਰਦੇ ਰਹੇ ਨਾਲ ਨਾਲ ਬੱਚਿਆਂ ਕੋਲ ਲੈਪਟਾਪਸ ਨਾਰਮਲੀ ਟੇਬਲਸ ਤੇ ਪਏ ਹੁੰਦੇ ਆ ਕਲਾਸਰੂਮ ਜਦੋਂ ਅਸੀਂ ਹੁੰਦੇ ਆ ਕਈ ਸਕੂਲ ਦੇ ਵਿੱਚ ਅਲਾਊਡ ਹੈਗਾ ਤੇ ਉਹ ਨਾਲ ਦੀ ਨਾਲ ਸਰਚ ਕਰ ਕਰਕੇ ਆਨਸਰ ਦਿੰਦੇ ਰਹਿੰਦੇ ਆ। ਅੱਛਾ ਫਿਰ ਦੱਸੋ ਉਹਨੇ ਕੀ ਕੀ ਇਨਵੈਂਸ਼ਨਸ ਕੀਤੀਆਂ ਸੀਗੀਆਂ ਜਿਹੜੀਆਂ ਸਭ ਤੋਂ ਕਾਮਨ ਇਨਵੈਂਸ਼ਨਸ ਹੈਗੀਆਂ ਨੇ ਉਹਨਾਂ ਦੇ ਵਿੱਚੋਂ ਇੱਕ ਇਹਦੀ ਬਹੁਤ ਪ੍ਰੋਮੀਨੈਂਟ ਇਨਵੈਂਸ਼ਨ ਹੈ ਵਿਚ ਇਜ਼ ਅ ਕੈਟਾਪੁਲਟ ਵਿਚ ਇਜ਼ ਕੰਸੀਡਰਡ ਟੂ ਬੀ ਵਨ ਆਫ ਦੀ ਬੈਸਟ ਕੈਟਾਪੁਲਟਸ ਡਿਜ਼ਾਈਨ ਵਾਈਜ਼ ਉਹਦਾ ਥਰੂਪੁੱਟ ਸਭ ਤੋਂ ਜ਼ਿਆਦਾ ਹੈ। ਉਹਨੇ ਉਹਦੇ ਅੰਦਰ ਇੱਕ ਇਲਾਸਟਿਕ ਬੈਂਡ ਲਗਾ ਕੇ ਉਹਨੂੰ ਡਿਜ਼ਾਈਨ ਕੀਤਾ ਸੀਗਾ। ਸੋ ਜਿੱਦਾਂ ਹੀ ਕੈਟਾਪੁਲਟ ਆਉਂਦਾ ਹੈ ਤਾਂ ਮੈਂ ਉਹਦੇ ਨਾਲ ਪੁਲੀ ਫਲਕਰਮ ਕਾਇਨੈਟਿਕ ਐਨਰਜੀ ਪੋਟੈਂਸ਼ੀਅਲ ਐਨਰਜੀ ਟ੍ਰੈਜੈਕਟਰੀ ਫਿਜ਼ਿਕਸ ਦੇ ਕਿੰਨੇ ਹੀ ਕਨਸੈਪਟ ਹੈ ਜਿਹੜੇ ਮੈਂ ਉੱਥੇ ਪੜ੍ਹਾ ਸਕਦਾ। ਸੋ ਬੱਚਿਆਂ ਨੂੰ ਲੱਗ ਰਿਹਾ ਕਿ ਅਸੀਂ ਹਜੇ ਵੀ ਮੋਨਾਲੀਸਾ ਦੀ ਸਮਾਈਲ ਤੇ ਅਟਕੇ ਹੋਏ ਹਾਂ ਔਰ ਅਸੀਂ ਅੱਧੀ ਫਿਜ਼ਿਕਸ ਪੜ੍ਹਾ ਜਾਂਦੇ ਹਾਂ ਉਹਨਾਂ ਨੂੰ ਔਰ ਉਸ ਤੋਂ ਬਾਅਦ ਜਦੋਂ ਕਲਾਸ ਦੇ ਵਿੱਚ ਮੈਂ ਤਾਂ ਸਟੋਰੀ ਸੁਣਾ ਕੇ ਨਿਕਲ ਆਇਆ ਜਦੋਂ ਕਲਾਸ ਟੀਚਰ ਜਾਂਦੀ ਹੈਗੀ ਆਪਣਾ ਫਿਜ਼ਿਕਸ ਪੜ੍ਹਾਉਣ ਫਿਰ ਬੱਚਿਆਂ ਨੂੰ ਲੱਗਦਾ ਇਹ ਤਾਂ ਹਮਨੇ ਵਹਾਂ ਸੁਣਾ ਥਾ ਇਹ ਵਹਾਂ ਪਰ ਹਮਨੇ ਦੇਖ ਦੇ ਕੈਨ ਰਿਲੇਟ ਟੂ ਇਟ ਐਂਡ ਦੇ ਕੈਨ ਰਿਮੈਂਬਰ ਇਟ ਮੋਰ ਈਜ਼ੀਲੀ। ਸੋ ਇਸ ਤਰ੍ਹਾਂ ਦੇ ਆਲਮੋਸਟ ਹਰ ਟੋਪਿਕ ਦੇ ਨਾਲ ਐਸੋਸੀਏਟਿਡ ਅਸੀਂ ਕੁਛ ਨਾ ਕੁਛ ਚੀਜ਼ਾਂ ਕੱਢੀਆਂ ਹੋਈਆਂ ਨੇ ਉਹਨਾਂ ਨੂੰ ਘੁਮਾ ਕੇ ਕਦੀ ਮਿਊਜ਼ਿਕ ਕਦੀ ਫੂਡ ਦੇਰ ਇਜ਼ ਅ ਵੈਰੀ ਕਲਾਸਿਕ ਐਗਜ਼ਾਮਪਲ ਪਾਇਥਾਗੋਰਸ ਵਾਸ ਬੋਰਨ ਔਨ ਐਨ ਆਈਲੈਂਡ ਕਾਲਡ ਸਾਮੋਸ ਜੀ ਐਂਡ ਵੀ ਹੈਵ ਅ ਟ੍ਰਾਇੰਗੂਲਰ ਪੈਟੀ ਕਾਲਡ ਸਮੋਸਾ ਰਾਈਟ। ਸੋ ਇਜ਼ ਦੇਰ ਅ ਕਨੈਕਸ਼ਨ ਬਿਟਵੀਨ 3D ਟ੍ਰਾਇੰਗਲ ਕਨਸੈਪਟ ਆਫ ਸਾਮੋਸ ਪਾਇਥਾਗੋਰਸ ਆਫ ਸਾਮੋਸ ਐਂਡ ਸਮੋਸਾ। ਓਕੇ ਔਰ ਜੇ ਉਹਦੇ ਅੰਦਰ ਅੱਛਾ ਹਿਸਟਰੀ ਸਾਨੂੰ ਦੱਸਦੀ ਹੈ ਅਲੈਗਜ਼ੈਂਡਰ ਸਮੋਸਾ ਖਾਂਦਾ ਸੀਗਾ ਸੋ ਉਹ 3D ਟ੍ਰਾਇੰਗਲ ਸ਼ੇਪ ਪੈਟੀ ਖਾਂਦਾ ਸੀਗਾ ਜੀ। ਅਲੈਗਜ਼ੈਂਡਰ ਵੀ ਗ੍ਰੀਸ ਤੋਂ ਆਂਦਾ ਪਾਇਥਾਗੋਰਸ ਵੀ ਗ੍ਰੀਸ ਤੋਂ ਆਂਦਾ ਸੋ ਕੀ ਅਲੈਗਜ਼ੈਂਡਰ ਨੂੰ ਉੱਥੋਂ ਹੀ ਪਤਾ ਚੱਲਿਆ ਸਮੋਸੇ ਦਾ ਇਹ ਸਮੋਸਾ ਪਹਿਲਾਂ ਤੋਂ ਸੀਗਾ ਰਾਈਟ। ਮੇਬੀ ਦਿਸ ਇਜ਼ ਜਸਟ ਅ ਫੈਂਸੀ ਸਟੋਰੀ ਦਿਸ ਇਜ਼ ਮੋਰ ਆਫ ਅ ਫਿਕਸ਼ਨ ਲੇਕਿਨ ਇੱਕ ਬੱਚਿਆਂ ਦੇ ਨਾਲ ਗੱਲ ਕਰਕੇ ਉਹਨਾਂ ਨੂੰ ਇੰਗੇਜ ਕਰਨ ਉਹ ਇੰਟਰਸਟਿਡ ਹੋ ਜਾਂਦਾ ਸਾਰਿਆਂ ਨੇ ਆਇਆ ਹੁੰਦਾ। ਐਬਸੋਲੂਟ ਔਰ ਮੈਂ ਕੋਸ਼ਿਸ਼ ਕਰਦਾ ਕਿ ਇਸ ਟੌਪਿਕ ਤੇ ਜਦੋਂ ਵੀ ਗੱਲ ਹੋਵੇ ਕਲਾਸ ਵਿੱਚ ਸਮੋਸਾ ਸਰਵ ਕਰਾਤਾ ਜਾਵੇ ਉਹਦਾ ਕੈਂਟੀ ਉਹਦੇ ਸਕੂਲ ਦੀ ਕੈਂਟੀਨ ਸਮੋਸਾ ਜ਼ਰੂਰ ਹੋਵੇ ਰਾਈਟ।
ਕਿਉਂਕਿ ਬੱਚਿਆਂ ਨੂੰ ਰਿਲੇਟ ਕਰਨਾ ਬੜਾ ਜ਼ਰੂਰੀ ਹੈ ਉਹਦੇ ਨਾਲ। ਐਬਸੋਲੂਟਲੀ। ਸੋ ਇਹ ਕ੍ਰੀਏਟਿਵ ਵੇਜ਼ ਜਿਹੜੇ ਤੁਸੀਂ ਡਿਵੈਲਪ ਕੀਤੇ ਹੈਗੇ ਨੇ ਜਿਹਦੇ ਨਾਲ ਕਿ ਤੁਸੀਂ ਇਹ ਚੀਜ਼ਾਂ ਦੇ ਨਾਲ ਜੋੜ ਰਹੇ ਹੋ ਬੱਚਿਆਂ ਨੂੰ, ਆਫਕੋਰਸ ਇਨੀਸ਼ਲੀ ਰੈਜ਼ਿਸਟੈਂਸ ਤਾਂ ਹੋਈ ਹੋਏਗੀ ਜਦੋਂ ਤੁਸੀਂ ਇਹ ਆਈਡੀਆਜ਼ ਆਪਣੇ ਆਪ ਫਾਰਮੂਲੇਟ ਕੀਤੇ, ਤੁਸੀਂ ਸਕੂਲਸ ਤੱਕ ਲੈ ਕੇ ਗਏ, ਵਰ ਦੇ ਰਿਸੈਪਟਿਵ ਟੂ ਇਟ ਔਰ ਇਟ ਵਾਸ ਜਸਟ ਕਾਈਂਡ ਆਫ ਅ ਜੋਕ ਕਿ ਬਈ ਇਤਿਹਾਸ ਨੂੰ ਤੁਸੀਂ ਕਿਸ ਤਰ੍ਹਾਂ ਇਹਨਾਂ ਸਬਜੈਕਟਸ ਨਾਲ ਜੋੜ ਸਕਦੇ ਹੈਗੇ ਹੋ? ਸੋ ਹਾਊ ਇਟ ਸਟਾਰਟਡ ਵਾਸ ਮੈਂ ਮੋਨੂਮੈਂਟਸ ਦੇ ਉੱਤੇ ਆਪਣੇ ਜੋ ਲੈਕਚਰਸ ਰੱਖਦਾ ਸੀਗਾ ਜੀ, ਤੇ ਹਿਸਟਰੀ ਦੇ ਟੀਚਰਸ ਨੇ ਜੁਆਇਨ ਕਰਨਾ ਸ਼ੁਰੂ ਕਰਤਾ ਵਾਕਸ ਨੂੰ, ਮੇਰੀਆਂ ਹੈਰੀਟੇਜ ਵਾਕਸ ਔਰ ਹੈਰੀਟੇਜ ਸੈਸ਼ਨਸ ਨੂੰ। ਮੈਂ ਪਬਲਿਕ ਸੈਸ਼ਨ ਰੱਖਦਾ ਸੀਗਾ ਮੋਨੂਮੈਂਟਸ ਦੇ ਉੱਪਰ ਸ਼ੁਰੂ ਸ਼ੁਰੂ ਚ, ਤੇ ਉੱਥੋਂ ਉਹਨਾਂ ਨੇ ਮੈਨੂੰ ਆਪਣੇ ਸਕੂਲ ਚ ਇਨਵਾਈਟ ਕਰਨਾ ਸ਼ੁਰੂ ਕੀਤਾ। ਸਕੂਲ ਜਾ ਕੇ ਇੱਕ ਵਾਰੀ ਗੱਲ ਹੋਈ ਤੇ ਇੱਕ ਸਕੂਲ ਤੋਂ ਦੂਜੇ ਸਕੂਲ, ਦੂਜੇ ਤੋਂ ਤੀਜੇ, ਕਾਫੀ ਸਪੀਡ ਦੇ ਨਾਲ, ਕਿਉਂਕਿ ਇਹਨਾਂ ਦੀ ਜਿਹੜੀਆਂ ਕਾਨਫਰੰਸਿਸ ਹੁੰਦੀਆਂ ਪ੍ਰਿੰਸੀਪਲ ਕਾਨਫਰੰਸਿਸ ਜਾਂ ਪ੍ਰਿੰਸੀਪਲ ਮੀਟਸ, ਕਿਸੇ ਨੇ ਇੱਕ ਜਗ੍ਹਾ ਦੱਸਤਾ, ਉਹਨੇ ਦੂਸਰੀ ਜਗ੍ਹਾ ਦੱਸਤਾ, ਤੇ ਉਹਨਾਂ ਨੇ ਮੈਨੂੰ ਇਹਨਾਂ ਕਾਨਫਰੰਸਿਸ ਵਿੱਚ ਬੁਲਾਉਣਾ ਸ਼ੁਰੂ ਕਰਤਾ। ਉਹ ਕਰਦੇ ਕਰਦੇ ਕਾਫੀ ਜ਼ਿਆਦਾ ਪ੍ਰਮੋਟ ਹੋ ਗਿਆ। ਮੈਂ ਇਹ ਨਹੀਂ ਕਹਾਂਗਾ ਕਿ ਮੈਂ ਮਤਲਬ ਬਹੁਤ ਜ਼ਿਆਦਾ ਪਾਪੂਲਰ ਹੋ ਗਿਆ ਇੰਡੀਆ ਵਿੱਚ ਗਿਵਨ ਦ ਨੰਬਰ ਆਫ ਸਕੂਲਸ, ਬਟ ਯੈਸ, ਵਟਐਵਰ ਵਰਕ ਆਈ ਹੈਵ ਇਟ ਕੀਪਸ ਮੀ ਬਿਜ਼ੀ, ਔਰ ਦਿਨ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਸੈਸ਼ਨ ਹੋਈ ਜਾਂਦੇ ਨੇ। ਗ੍ਰੇਟ। ਸੋ Vikram ji, again, it's separate. Time for a short break. We'll go for a break. We'll be back, and from here onwards, we'll again continue ke sanskriti naal judna kyon zaruri hai gaya, te tode agge further ki events tusi kar rahe ho, kyunki tusi kuch games vi invent kitiyan hai bachiyan vaste jehdi tusi utthe karande ho. So inna sare issues to tode to jankari lene kuch hi palan tak wapas aake. Hai zulm dhane ka andaaz bhi kitna hasi, hamari jaan par banayi hai jab jab usne angdhai li. कभी खामोश रहते हैं, कभी शोर होता है, मोहब्बत में शरारत का मजा कुछ और होता है, दिल को जज्बात का तोहफा, खामोशियों को बात का तोहफा, खूबसूरती में जड़ी नजाकत अदाओं की चांद से मुखड़े को चांद सा तोहफा। भरत ज्वेलर्स, सच्चे प्यार की चमक जैसा। फाइव बिजनेस सेंटर सरी। ਕੁਦਰਤ ਦੇ ਸੌਮਿਆਂ ਦੀ ਵਰਤੋਂ ਆਯੁਰਵੇਦਾ ਰਾਹੀਂ 5000 ਸਾਲਾਂ ਤੋਂ ਚੱਲਦੀ ਆ ਰਹੀ ਹੈ, ਤੇ ਹੁਣ ਕੈਨੇਡਾ ਵਿੱਚ ਹੀ ਬਣਾਏ ਗਏ ਹੈਲਥ ਕੈਨੇਡਾ ਵੱਲੋਂ ਅਪਰੂਵਡ 100% ਸ਼ੁੱਧ ਆਯੁਰਵੇਦਿਕ ਡਾਇਟਰੀ ਸਪਲੀਮੈਂਟਸ ਦਾ ਲਾਭ ਲੈ ਸਕਦੇ ਹੋ। ਸਟ੍ਰੈਸ, ਐਂਗਜ਼ਾਇਟੀ, ਇਨਸੋਮਨੀਆ, ਬਲੱਡ ਸ਼ੂਗਰ, ਕਿਡਨੀ, ਬਲੈਡਰ, ਹਾਜ਼ਮਾ, ਆਈਸਾਈਟ ਜਾਂ ਕਿਸੇ ਵੀ ਕਿਸਮ ਦੀ ਬਿਮਾਰੀ ਦਾ ਔਰਗੈਨਿਕ ਇਲਾਜ, ਜੋੜਾਂ ਦੀਆਂ ਦਰਦਾਂ ਤੇ ਸਰੀਰਕ ਮਸਾਜ ਲਈ ਕਈ ਕਿਸਮ ਦੇ ਆਯੁਰਵੇਦਿਕ ਤੇਲ ਵੀ ਉਪਲਬਧ ਹਨ। ਹੋਲਸੇਲ ਕੀਮਤਾਂ ਲਈ ਕਾਲ 604-628-2003। ਘਰ ਇੱਕ ਐਸੀ ਥਾਂ ਹੁੰਦੀ ਹੈ ਜਿੱਥੇ ਹਰ ਕੋਈ ਆਪਣੀ ਨਿੱਜੀ ਜ਼ਿੰਦਗੀ ਦੇ ਸੁਨਹਿਰੀ ਪਲ ਯਾਦ ਰੱਖਦਾ ਹੈ। ਉਹ ਜਗ੍ਹਾ ਜਿੱਥੇ ਉਹ ਰਹਿੰਦਾ ਹੈ ਤੇ ਪਿਆਰ ਭਰਿਆ ਜੀਵਨ ਬਤੀਤ ਕਰਦਾ ਹੈ। ਇਹ ਗੱਲਾਂ ਤਾਂ ਹੀ ਪੂਰੀਆਂ ਹੁੰਦੀਆਂ ਨੇ ਜਦ ਕਿਸੇ ਜਗ੍ਹਾ ਨੂੰ ਸਜੇ ਹੋਏ ਘਰ 'ਚ ਬਦਲਿਆ ਜਾਵੇ। ਨਵੇਂ ਘਰਾਂ ਨੂੰ ਫਰੇਮਿੰਗ ਤੋਂ ਲੈ ਕੇ ਫਿਨਿਸ਼ਿੰਗ ਤੱਕ, ਡਰੇਪਰੀ, ਪੇਂਟਿੰਗਸ ਤੋਂ ਲੈ ਕੇ ਡੈਕੋਰੇਸ਼ਨ ਅਸੈਸਰੀਜ਼ ਤੱਕ, ਤੁਸੀਂ SK ਹੋਮ ਡਿਜ਼ਾਈਨਸ ਦੀਆਂ ਪ੍ਰੋਫੈਸ਼ਨਲ ਸਰਵਿਸਿਜ਼ ਲੈ ਕੇ ਆਪਣੇ ਸੁਪਨਿਆਂ ਦੇ ਘਰ ਨੂੰ ਹਕੀਕਤ 'ਚ ਬਦਲ ਸਕਦੇ ਹੋ। ਕੰਟੈਕਟ ਕਰੋ ਸੰਦੀਪ ਕੌਰ 604-825-9295। ਅੱਜ ਦਾ ਇਹ ਪ੍ਰੋਗਰਾਮ ਤੁਹਾਡੇ ਤੱਕ ਪਹੁੰਚਾਇਆ ਜਾ ਰਿਹਾ ਡੇ ਟੂ ਡੇ ਹੋਲਸੇਲ ਕੈਸ਼ ਐਂਡ ਕੈਰੀ ਵੱਲੋਂ। ਬ੍ਰਿਟਿਸ਼ ਕੋਲੰਬੀਆ ਦਾ ਸਭ ਤੋਂ ਵੱਡਾ ਇਹ ਸਾਊਥ ਏਸ਼ੀਅਨ ਗਰੋਸਰੀ ਸਟੋਰ ਹੈ ਜਿੱਥੇ ਤੁਹਾਨੂੰ ਗਰੋਸਰੀਜ਼, ਪਾਰਟੀ ਵੇਅਰ, ਕਿਚਨ ਵੇਅਰ, ਹੋਮ ਵੇਅਰ, ਪੂਜਾ ਦਾ ਸਮਾਨ ਹੋਲਸੇਲ ਕੀਮਤਾਂ 'ਤੇ ਮਿਲ ਸਕਦਾ ਹੈ। 5000 ਤੋਂ ਵੱਧ ਪ੍ਰੋਡਕਟ ਸ਼ੈਲਫਸ 'ਤੇ ਡਿਸਪਲੇਡ ਹਨ। ਫਾਰ ਬੈਸਟ ਪ੍ਰਾਈਜ਼, ਯੂਨੀਕ ਗਰੋਸਰੀ ਬਾਇੰਗ ਐਕਸਪੀਰੀਅੰਸ ਐਂਡ ਹਾਈ ਕੁਆਲਿਟੀ ਪ੍ਰੋਡਕਟਸ, ਕਮ ਓਵਰ ਟੂ 7843-128 ਸਰੀ 7843-128 ਸਟਰੀਟ ਸਰੀ। ਫੋਨ ਨੰਬਰ 604-503-8787। ਡੇ ਟੂ ਡੇ ਹੋਲਸੇਲ ਕੈਸ਼ ਐਂਡ ਕੈਰੀ। ਸਾਡੇ ਅਗਲੇ ਸਹਿਯੋਗੀ ਹਨ ਬੈਸਟ ਹੋਮ ਕਿਚਨ ਕੈਬਨਿਟਸ। ਘਰ ਦੀ ਸ਼ਾਨ ਹੁੰਦੀ ਹੈ ਕਿਚਨ, ਅਤੇ ਇਸ ਨੂੰ ਸੋਹਣਾ ਬਣਾਉਣ ਵਿੱਚ ਬੈਸਟ ਹੋਮ ਕਿਚਨ ਕੈਬਨਿਟਸ ਲੋਅਰ ਮੇਨਲੈਂਡ ਵਿੱਚ ਇੱਕ ਜਾਣੀ ਪਛਾਣੀ ਕੰਪਨੀ ਹਨ। ਕਸਟਮ ਹਾਈ ਐਂਡ ਘਰਾਂ ਤੋਂ ਲੈ ਕੇ ਮਲਟੀ ਯੂਨਿਟ ਪ੍ਰੋਜੈਕਟਸ ਇਹ ਕਰਦੇ ਨੇ। ਹਰ ਤਰ੍ਹਾਂ ਦਾ ਸਪੈਸ਼ਲ ਕੈਬਨਿਟ ਦਾ ਕੰਮ ਕਰਾਉਣ ਲਈ ਬੈਸਟ ਹੋਮ ਕਿਚਨ ਕੈਬਨਿਟਸ ਨੂੰ ਯਾਦ ਰੱਖੋ। ਕਾਲ ਕਰੋ ਸੁਰਜੀਤ ਦੇਸੀ 604-591-8171। ਅੱਜ ਸਾਡੇ ਮਹਿਮਾਨ ਹਨ ਵਿਕਰਮਜੀਤ ਸਿੰਘ ਰੂਪਰਾਏ, ਅਤੇ ਬੜੀ ਹੀ ਇੰਟਰਸਟਿੰਗ ਗੱਲਾਂ ਚੱਲ ਰਹੀਆਂ ਨੇ। ਅਸੀਂ ਭੁੱਲ ਚੁੱਕੇ ਹਾਂ ਆਪਣੇ ਇਤਿਹਾਸ ਨੂੰ, ਅਸੀਂ ਸੰਸਕ੍ਰਿਤੀ ਦੀ ਗੱਲਾਂ ਤਾਂ ਕਰਦੇ ਹਾਂ, ਪਰ ਕੀ ਪ੍ਰੈਕਟੀਕਲ ਸਟੈਪਸ ਅਸੀਂ ਲੈਂਦੇ ਹਾਂ ਕਿ ਸਾਡੀ ਆਉਣ ਵਾਲੀ ਪਨੀਰੀ ਉਸ ਨਾਲ ਜੁੜ ਸਕੇ? ਉਸ ਦੇ ਸਾਡੇ ਕੋਲ ਮਿਸਾਲ ਹੈ ਵਿਕਰਮਜੀਤ ਸਿੰਘ ਰੂਪਰਾਏ, ਜਿਨ੍ਹਾਂ ਨੇ ਕਿ ਆਪਣਾ ਇੱਕ ਚੰਗਾ ਭਲਾ ਪ੍ਰੋਫੈਸ਼ਨ ਡਿਜੀਟਲ ਮਾਰਕੀਟਿੰਗ ਵਿੱਚ ਛੱਡ ਕੇ ਇਤਿਹਾਸ ਨਾਲ ਜੁੜ ਕੇ ਇਹ ਹੁਣ ਸੰਸਕ੍ਰਿਤੀ ਨੂੰ ਉਜਾਗਰ ਕਰ ਰਹੇ ਨੇ ਅਤੇ ਨੌਜਵਾਨ ਪੀੜ੍ਹੀ ਨੂੰ ਨਾਲ ਜੋੜ ਰਹੇ ਨੇ। ਸੋ ਬ੍ਰੇਕ ਤੋਂ ਪਹਿਲਾਂ ਮੇਰਾ ਸਵਾਲ ਸੀ ਜੀ ਕਿ ਇਹ ਸਫ਼ਰ ਜਿਹੜਾ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਹੁਣ ਤਾਂ ਤੁਸੀਂ ਕਾਮਯਾਬ ਹੋ ਗਏ, ਬਟ ਇਨੀਸ਼ੀਅਲ ਹਿਕਅਪਸ ਤਾਂ ਆਏ ਹੋਣਗੇ ਜਦੋਂ ਤੁਸੀਂ ਇਹ ਪ੍ਰੋਗਰਾਮਸ ਨੂੰ ਬਣਾ ਰਹੇ ਸੀ, ਤੁਸੀਂ ਬੱਚਿਆਂ ਤੱਕ ਗਏ, ਸਕੂਲਸ ਤੱਕ ਗਏ, ਇਸ ਦੇ ਵਿੱਚ ਮੇਜਰ ਚੈਲੇਂਜਸ ਕੀ ਕੋਈ ਆਏ ਜਾਂ ਐਵਰੀਥਿੰਗ ਵਾਜ਼ ਈਜ਼ੀ ਫੋਰ ਯੂ? ਐਂਡ ਸੈਕਿੰਡਲੀ, ਤੁਸੀਂ ਫਿਰ ਇੱਕ ਇਨੋਵੇਸ਼ਨ ਕੀਤੀ ਗੇਮਸ ਦੀ ਵੀ, ਇਹਦੇ ਬਾਰੇ ਵੀ ਸਾਨੂੰ ਦੱਸੋ ਜੀ। ਚੈਲੇਂਜਸ ਡੈਫੀਨੇਟਲੀ ਯੈਸ, ਹਜੇ ਵੀ ਆ ਰਹੇ ਨੇ। ਆਈ ਡੋਂਟ ਥਿੰਕ ਕੋਈ ਵੀ ਰਸਤਾ ਹੋਏਗਾ ਜਿਹੜਾ ਬਹੁਤ ਈਜ਼ੀ ਹੋਏਗਾ ਜਾਂ ਕੋਈ ਵੀ ਪ੍ਰੋਫੈਸ਼ਨ ਬਹੁਤ ਈਜ਼ੀ ਹੋਏਗਾ। ਜੀ, ਚੈਲੇਂਜਸ ਆਉਂਦੇ ਨੇ,
ਔਰ ਸਭ ਤੋਂ ਵੱਡਾ ਚੈਲੰਜ ਇਹ ਹੈ ਕਿ ਲੋਕੀ ਇਮੀਡੀਏਟਲੀ ਸਮਝ ਨਹੀਂ ਪਾਉਂਦੇ ਇਸ ਕਨਸੈਪਟ ਨੂੰ। ਜਿੱਦਾਂ ਰਾਈਟ ਤੁਸੀਂ ਅਸੀਂ ਪਿਛਲੇ ਟਾਪਿਕ ਦੀ ਗੱਲ ਕਰ ਸੀਗੇ, ਬੇਸ਼ੱਕ ਮੈਨੂੰ ਬਹੁਤ ਜਗ੍ਹਾ ਤੇ ਇਨਵਾਈਟ ਕੀਤਾ ਗਿਆ, ਮੈਂ ਬੇਸ਼ੱਕ ਬਹੁਤ ਜਗ੍ਹਾ ਤੇ ਜਾ ਕੇ ਲੈਕਚਰਸ ਵਗੈਰਾ ਦੇਣੇ ਸ਼ੁਰੂ ਕਰ ਦਿੱਤੇ, ਲੇਕਿਨ ਇੰਡੀਆ ਦੇ ਅੰਦਰ ਜੋ ਸਿਸਟਮ ਬਣਿਆ ਹੋਇਆ ਸੀਗਾ ਸਕੂਲਸ ਦਾ, ਟੀਚਰ ਟ੍ਰੇਨਿੰਗ ਵੱਲ ਕੋਈ ਧਿਆਨ ਨਹੀਂ ਸੀ ਦਿੰਦਾ। ਇੰਡੀਆ 'ਚ ਬਹੁਤ ਘੱਟ ਸਕੂਲ ਨੇ ਜਿਹੜੇ ਟੀਚਰ ਟ੍ਰੇਨਿੰਗ ਤੇ ਫੋਕਸ ਕਰਦੇ ਆ। ਉਹ ਕਹਿੰਦੇ ਜੀ ਆ ਕੇ ਤੁਸੀਂ ਬੱਚਿਆਂ ਦਾ ਨਾ ਲੈਕਚਰ ਲੈ ਲਓ ਬੱਚਿਆਂ ਦਾ, ਆਲਰੇਡੀ ਫਾਰਮੈਟ ਚੱਲ ਰਿਹਾ, ਲੈਕਚਰ ਤੇ ਚੱਲ ਰਹੇ ਨੇ। ਮੈਂ ਕਹਿ ਰਿਹਾ ਕਿ ਮੈਂ ਇੱਕ ਸਿੰਗਲ ਟਾਕ ਕਰਕੇ ਉੱਥੋਂ ਵਾਪਸ ਨਹੀਂ ਆਉਣਾ ਚਾਹੁੰਦਾ, ਮੈਨੂੰ ਦਿਓ ਤੁਸੀਂ 6 ਮਹੀਨੇ ਲਈ ਬੱਚੇ, ਜਾਂ ਮੈਨੂੰ ਦਿਓ 1 ਸਾਲ ਲਈ, ਕੋਈ ਸਕੂਲ ਨਹੀਂ ਸੀ ਰੈਡੀ ਹੋ ਰਿਹਾ। ਇੱਕ ਦੋ ਸਕੂਲ ਮੰਨੇ, ਮੈਨੂੰ ਕਾਲਜਸ ਨੇ ਇਨਵਾਈਟ ਕੀਤਾ, ਹੁਣ ਮੈਂ ਇਸ ਵੇਲੇ 3 ਕਾਲਜ ਵਿੱਚ ਲੈਕਚਰਰ ਹੈਗਾ, ਮੈਂ ਐਜ਼ ਅਸਿਸਟੈਂਟ ਪ੍ਰੋਫੈਸਰ ਮੈਂ ਜਾ ਕੇ ਪੜ੍ਹਾਉਂਦਾ, ਲੇਕਿਨ ਜਦੋਂ ਵੀ ਵਿੱਚ ਵਿੱਚ ਜਿਹੜਾ ਮੇਰਾ ਟਾਈਮ ਹੁੰਦਾ, ਮੇਰੇ ਸਲੋਟਸ ਹੁੰਦੇ ਨੇ, ਮੈਂ ਜਾ ਕੇ ਟੀਚਰ ਟ੍ਰੇਨਿੰਗ ਕਰਦਾ। ਸੋ ਮੇਰੇ ਲਈ ਚੈਲੰਜ ਇਹ ਹੈਗਾ ਕਿ ਐਟ ਐਨੀ ਗਿਵਨ ਪੁਆਇੰਟ ਆਫ ਟਾਈਮ, ਹੁਣ ਮੇਰਾ ਕੱਲ ਇੱਕ ਸੈਸ਼ਨ ਸੀਗਾ ਜਿਹੜਾ ਮੇਰਾ ਕਲਾਸ 5 ਨਾਲ ਸੀਗਾ, ਔਰ ਕੱਲ ਪਰਸੋਂ ਮੇਰਾ ਸੈਸ਼ਨ ਹੈਗਾ ਉਹ 2nd ਕਲਾਸ ਦੇ ਬੱਚਿਆਂ ਦੇ ਨਾਲ ਹੈ, ਪਲੱਸ ਮੈਂ ਇੱਕ ਸੈਸ਼ਨ ਕਰਨਾ ਹੈਗਾ ਜਿਹੜਾ ਮੈਂ ਕਾਲਜ ਜਿੱਥੇ ਮੈਂ ਪੜ੍ਹਾਉਣਾ ਉੱਥੇ ਮੇਰਾ ਨਾਲ ਨਾਲ ਚੱਲ ਰਿਹਾ। ਸੋ ਮੈਨੂੰ ਵੀ ਆਪਣੇ ਦਿਮਾਗ ਨੂੰ ਇਮੀਡੀਏਟਲੀ ਆਪਣਾ ਕਿ 2nd ਕਲਾਸ ਦੇ ਬੱਚੇ ਦੇ ਹਿਸਾਬ ਨਾਲ ਸੋਚਣਾ ਹੈ, ਵੱਡੇ ਬੱਚੇ ਦੇ ਨਾਲ ਗੱਲਬਾਤ ਕਰਨੀ ਹੈ ਤੇ ਕਿਸ ਤਰ੍ਹਾਂ ਕਰਨਾ ਹੈ, ਗ੍ਰੈਜੂਏਸ਼ਨ ਪੋਸਟ ਗ੍ਰੈਜੂਏਸ਼ਨ ਦੇ ਬੱਚਿਆਂ ਦੇ ਹਿਸਾਬ ਨਾਲ ਸੋਚਣਾ ਹੈ। ਸੋ ਮੇਰੇ ਲਈ ਵੀ ਚੈਲੰਜਸ ਕਾਫੀ ਹੁੰਦੇ ਨੇ, ਔਰ ਜਦੋਂ ਮੈਂ ਗੇਮਸ ਐਕਟੀਵਿਟੀਜ਼ ਬਣਾਈਆਂ ਉਹਦੇ ਨਾਲ ਮੇਰਾ ਕੰਮ ਥੋੜਾ ਜਿਹਾ ਆਸਾਨ ਹੋ ਗਿਆ, ਕਿਉਂਕਿ ਹੁਣ ਮੈਂ ਉੱਥੇ ਜਾ ਕੇ ਇੱਕ ਐਕਟੀਵਿਟੀ ਨੂੰ ਸਿਰਫ ਟੋਨ ਡਾਊਨ ਕਰ ਸਕਦਾ, ਛੋਟਾ ਕਰ ਸਕਦਾ। ਸੋ ਵਾਟ ਆਈ ਡਿਡ, ਆਈ ਟੁੱਕ 1 ਈਅਰ ਸਬੈਟੀਕਲ, 1 ਸਾਲ ਮੈਂ ਕੁਛ ਨਹੀਂ ਕੀਤਾ, ਜੋਬ ਜਦੋਂ ਛੱਡੀ ਹੈ ਉਸ ਤੋਂ ਬਾਅਦ 1 ਸਾਲ ਮੈਂ ਘਰ ਬੈਠਾ ਰਿਹਾ, ਇਸੇ ਰੂਮ ਦੇ ਵਿੱਚ ਆਪਣੇ ਆਪ ਨੂੰ ਬੰਦ ਕਰਕੇ ਬੈਠ ਗਿਆ ਸੀ ਮੈਂ, ਔਰ 1 ਸਾਲ ਸਿਰਫ ਰਿਸਰਚ ਕੀਤੀ ਹੈ। ਉਸ ਤੋਂ ਪਹਿਲਾਂ ਮੇਰੇ ਕੋਲ ਮਟੀਰੀਅਲ ਸੀਗਾ, ਮੇਰੀ ਰਿਸਰਚ ਹੋ ਚੁੱਕੀ ਸੀਗੀ, ਕਾਫੀ ਕੰਮ ਹੋ ਚੁੱਕਾ ਸੀਗਾ, ਬਟ ਬਿਫੋਰ ਗੈਟਿੰਗ ਇਨ ਟੂ ਐਜੂਕੇਸ਼ਨ ਵਰਲਡ, ਮੈਂ 1 ਸਾਲ ਬੈਠ ਕੇ ਸਿਰਫ ਆਈਡੀਆਜ਼ ਡਿਵੈਲਪ ਕੀਤੇ ਕਿ ਮੈਂ ਜੇ ਨਿਕਲਾਂਗਾ ਮੈਂ ਆ ਕੇ ਕੀ ਬੋਲਾਂਗਾ, ਔਰ ਮੈਂ ਆਲਰੇਡੀ ਸਕੂਲਸ ਨਾਲ ਕੰਮ ਕਰ ਰਿਹਾ ਸੀਗਾ ਟਿਲ ਦੈਟ ਟਾਈਮ, ਲੇਕਿਨ ਵੀਕਐਂਡਸ ਤੇ ਹੁਣ ਮੈਂ ਫੁੱਲ ਟਾਈਮ ਐਂਟਰ ਕਰਨ ਲੱਗਾ ਸੀਗਾ। ਸੋ ਮੈਂ ਪੂਰਾ ਇੱਕ ਆਪਣਾ ਇੱਕ ਪੈਕੇਜਿੰਗ ਕਰਕੇ ਤੇ ਲੋਕਾਂ ਨੂੰ ਦੱਸਿਆ, ਆਪਣੇ ਨੈਟਵਰਕ ਦੇ ਵਿੱਚ ਫੈਲਾ ਦਿੱਤਾ ਕਿ ਦੇਖੋ ਜੀ ਮੇਰੇ ਕੋਲ ਇਹ ਆਈਡੀਆਜ਼ ਹੈਗੇ ਆ, ਇਫ ਐਨੀਬਾਡੀ ਇਜ਼ ਇੰਟਰਸਟਿਡ, ਐਂਡ ਦੈਨ ਵੀ ਸਟਾਰਟਡ। ਚੈਲੰਜਸ ਆਉਂਦੇ ਨੇ ਆਫ ਕੋਰਸ, ਐਬਸੋਲੂਟਲੀ, ਬਟ ਅਗੇਨ ਤੁਸੀਂ ਨਾਲ ਨਾਲ ਕੰਮ ਕਰਦੇ ਰਹੇ ਤੇ ਸੋਲੂਸ਼ਨਸ ਵੀ ਲੱਭਦੇ ਰਹੇ। ਜਦੋਂ ਗੱਲ ਕਰਦੇ ਹਾਂ ਜੀ ਕਿ ਇਤਿਹਾਸ ਨਾਲ ਜੁੜਨ ਦੀ ਕਿਉਂ ਲੋੜ ਹੈ, ਇਹ ਸੰਸਕ੍ਰਿਤੀ ਦੇ ਨਾਲ ਆਪਣੀ ਆਉਣ ਵਾਲੀ ਪਨੀਰੀ ਨੂੰ ਕਿਉਂ ਜੋੜਨ ਦੀ ਲੋੜ ਹੈ, ਇਸ ਬਾਰੇ ਕੀ ਤੁਸੀਂ ਕਹਿਣਾ ਚਾਹੋਗੇ ਕਿ ਜਿਹੜਾ ਤੁਸੀਂ ਇੰਨੇ ਪੈਸ਼ਨਟ ਹੈਗੇ ਹੋ ਇਸ ਚੀਜ਼ ਪ੍ਰਤੀ, ਕੀ ਤੁਹਾਨੂੰ ਰਿਸਪੋਂਸ ਨਜ਼ਰ ਆ ਰਿਹਾ ਹੈਗਾ ਅਤੇ ਕਿਸ ਤਰੀਕੇ ਨਾਲ ਤੁਸੀਂ ਇਹ ਮੈਸੇਜ ਦਿੰਦੇ ਹੋ ਕਿ ਵੀ ਔਟ ਟੂ ਨੋ ਵਾਟ ਆਰ ਹਿਸਟਰੀ ਇਜ਼। Let's take one example. There was an emperor Muhammad bin Tughlaq. ਉਹਦੇ ਟਾਈਮ ਤੇ ਇੰਡੀਆ ਦੇ ਅੰਦਰ ਰਿਸੈਸ਼ਨ ਆਇਆ ਸੀ, ਇਕਨੋਮੀ ਬੁਰੀ ਤਰ੍ਹਾਂ ਡਿਸਟਰਬ ਹੋ ਗਈ ਸੀਗੀ। ਇੱਕ ਰਿਸੈਸ਼ਨ ਸਾਡਾ 2009 ਦੇ ਵਿੱਚ ਵੀ ਆਇਆ ਸੀਗਾ, ਜਿਹਦੇ ਵਿੱਚ ਬਹੁਤ ਜ਼ਿਆਦਾ ਅਮਰੀਕਾ ਦੇ ਅੰਦਰ, ਕੈਨੇਡਾ ਦੇ ਅੰਦਰ ਤੇ ਜ਼ਿਆਦਾ ਪ੍ਰੋਬਲਮ ਹੋਈ, ਲੋਕਾਂ ਨੂੰ ਕਾਫੀ ਸਾਰਿਆਂ ਨੂੰ ਨੌਕਰੀ ਛੱਡਣੀ ਪਈ, ਔਰ ਪੂਰਾ ਪੂਰੇ ਵਰਲਡ ਦੀ ਇਕਨੋਮੀ ਹਿੱਲ ਗਈ ਸੀਗੀ। ਮਜ਼ੇ ਦੀ ਗੱਲ ਹੈ ਕਿ ਇਹਨਾਂ ਦੋਨਾਂ ਦੇ ਇਨ ਦੋਨਾਂ ਰਿਸੈਸ਼ਨ ਦੇ ਅੰਦਰ ਜਿਹੜੇ ਕੋਰ ਰੀਜ਼ਨ ਸੀਗੇ ਉਹ ਕਾਫੀ ਜ਼ਿਆਦਾ ਸਿਮਿਲਰ ਸੀਗੇ ਜੀ, ਔਰ ਇਦਾਂ ਦੇ ਵਿੱਚ ਛੋਟੇ ਛੋਟੇ ਰਿਸੈਸ਼ਨਸ ਆਲ ਓਵਰ ਵਰਲਡ, ਇਕਨੋਮਿਕ ਸਟੇਬਿਲਿਟੀ ਕਈ ਜਗ੍ਹਾ ਤੇ ਆਈ ਹੈ ਜੀ, ਰੀਜ਼ਨਸ ਹਰ ਜਗ੍ਹਾ ਸੇਮ ਰਹੇ ਨੇ। ਜੋ ਮੈਂ ਜੋ ਸਟੱਡੀ ਕੀਤਾ, ਮਤਲਬ ਕੁਝ ਕਾਮਨ ਐਲੀਮੈਂਟਸ ਮਿਲੇ ਨੇ ਮੈਨੂੰ, 100% ਸੇਮ ਤਾਂ ਨਹੀਂ। ਜੇ ਮੈਂ ਇਹਨਾਂ ਕਾਮਨ ਐਲੀਮੈਂਟਸ ਨੂੰ ਸਟੱਡੀ ਕਰ ਲਵਾਂ ਕਿ ਕਿੱਥੇ ਵਾਰ ਕਰਕੇ ਇਕਨੋਮਿਕ ਸਟੇਬਿਲਿਟੀ ਆ ਰਹੀ ਹੈ, ਔਰ ਕਿੱਥੇ ਰੋਂਗ ਪਾਲਿਸੀਜ਼ ਕਰਕੇ ਆ ਰਹੀ ਹੈ, ਔਰ ਉਹਨਾਂ ਦੀ ਇੱਕ ਗ੍ਰਿਡ ਜਾਂ ਇੱਕ ਗ੍ਰਾਫ ਬਣਾ ਲਾਂ, ਮੈਂ ਅਗਲਾ ਰਿਸੈਸ਼ਨ ਪ੍ਰਿਡਿਕਟ ਕਰ ਸਕਦਾ, ਮੈਂ ਦੱਸ ਸਕਦਾ ਕਿ ਅਗਲਾ ਰਿਸੈਸ਼ਨ ਕਦੋਂ ਆਏਗਾ, ਕਿਸ ਵਜ੍ਹਾ ਨਾਲ ਆਏਗਾ, ਕਿ ਅਸੀਂ ਇਹਨੂੰ ਹੁਣੇ ਰੋਕ ਸਕਦੇ ਹਾਂ। ਸੋ ਹਿਸਟਰੀ ਨੂੰ ਕਦੀ ਵੀ ਇੱਦਾਂ ਨਾ ਲਿਆ ਜਾਏ ਕਿ ਠੀਕ ਹੈ ਕੁਛ ਹੋ ਗਿਆ, ਇਹੀ ਹੋ ਰਿਹਾ ਸਾਡੇ ਇੱਥੇ। ਉਹਨੇ ਜਿਹੜਾ ਇੰਡੀਅਨ ਸਪੇਸ ਰਿਸਰਚ ਆਰਗੇਨਾਈਜੇਸ਼ਨ ਹੈ, ਉਹਨਾਂ ਨੇ ਇੱਕ ਮੰਗਲਯਾਨ ਲਾਂਚ ਕੀਤਾ ਮਾਰਸ ਦੇ ਉੱਤੇ, ਉਹਨਾਂ ਨੇ ਆਪਣਾ ਰੋਵਰ ਭੇਜਿਆ, ਠੀਕ ਹੈ ਉਹ ਲੈਂਡਿੰਗ ਵੇਲੇ ਕੁਝ ਪ੍ਰੋਬਲਮ ਆ ਗਈ, ਬਾਅਦ ਦੀ ਗੱਲ ਹੈ, ਬਟ ਦਿਸ ਵਾਸ ਦੀ ਚੀਪੈਸਟ ਸਪੇਸ ਮਿਸ਼ਨ ਐਵਰ ਕ੍ਰੀਏਟਿਡ। ਰਾਈਟ, ਹੁਣ ਅੱਜ ਤੋਂ 5 ਸਾਲ ਬਾਅਦ ਹਿਸਟਰੀ ਦੀ ਟੀਚਰ ਨੂੰ ਪਕੜਾਤਾ ਜਾਏਗਾ, ਜਿਹਨੂੰ ਪੜ੍ਹਾਉਣ ਲਈ ਜਿਹਨੂੰ ਇਹ ਨਹੀਂ ਪਤਾ ਕਿ ਜਿਹੜਾ ਇੱਕ ਰਾਕੇਟ ਹੈਗਾ ਉਹਦੇ ਅੰਦਰ ਫਿਊਲ ਕਿਹੜਾ ਪੈਂਦਾ, ਪ੍ਰੋਪੇਨ ਹੈ, ਬਿਊਟੇਨ ਹੈ ਕਿ ਮਿੱਟੀ ਦਾ ਤੇਲ ਪਾ ਕੇ ਚਲਾ ਰਹੇ ਨੇ, ਪੈਟਰੋਲ ਪਾ ਕੇ ਚਲਾ ਰਹੇ ਨੇ, ਜਦੋਂ ਉਹਦੀ ਕੰਪੋਜੀਸ਼ਨ ਇਹ ਨਹੀਂ ਪਤਾ, ਉਹ ਕਿੱਦਾਂ ਜਸਟਿਸ ਕਰ ਸਕਦੀ ਹੈ। ਐਂਡ ਚਿਲਡਰਨ ਆਰ ਯੂ ਨੋ ਕਿਊਰੀਅਸ, ਉਹ ਤੇ ਸਵਾਲ ਪੁੱਛਣਗੇ ਕਿ ਮੈਡਮ ਉੜਤਾ ਕਿਸੇ ਹੈ, ਉਸਮੇ ਘੀ ਡਾਲਦੇ ਹੋ, ਤੇਲ ਡਾਲਦੇ ਹੋ, ਟੀਚਰ ਨੂੰ ਤੇ ਪਤਾ ਹੀ ਨਹੀਂ ਹੈ। ਸੋ ਅਸੀਂ ਕੀ ਕੀਤਾ, ਅਸੀਂ ਇੱਕ ਹਾਇਰਾਰਕੀ ਬਣਾਤੀ ਹੈ ਕਿ ਸਾਇੰਸ ਦੇ ਟੀਚਰ ਨੂੰ ਸਭ ਤੋਂ ਜ਼ਿਆਦਾ ਸੈਲਰੀ ਮਿਲਦੀ ਹੈ, ਉਹ ਅੱਛੇ ਲੈਵਲ ਦੇ ਟੀਚਰ ਹੈਗੇ ਆ, ਫਿਰ ਇਹ ਵਾਲੇ ਆਣਗੇ, ਇਹ ਵਾਲੇ ਆਣਗੇ, ਲੈਂਗੁਏਜ ਆਣਗੇ, ਫਿਰ ਹਿਸਟਰੀ, ਜੋਗ੍ਰਾਫੀ, ਇਹ ਸਭ ਹੈ, ਔਰ ਆਰਟਸ ਦੇ ਤਾਂ ਬਿਲਕੁਲ ਥੱਲੇ ਕਰ ਦਿੱਤੇ, ਪਿੱਛੇ ਹੋ ਜਾਂਦਾ ਹੈ, ਉਲਟਾ ਹੋਣਾ ਚਾਹੀਦਾ ਹੈ, ਆਰਟਸ ਸਭ ਤੋਂ ਉੱਪਰ ਆਉਣਾ ਚਾਹੀਦਾ। ਇੱਕ ਸਰ ਮੈਂ ਛੋਟੀ ਜਿਹੀ ਹੋਰ ਐਗਜ਼ਾਮਪਲ ਦਿਆਂਗਾ ਤੁਹਾਨੂੰ, ਜਦੋਂ ਅਸੀਂ ਆਰਟਸ ਦੀ ਗੱਲ ਕਰਦੇ ਹਾਂ, ਇਹ ਦੁਨੀਆ ਦੇ ਅੰਦਰ ਕਈ ਕੰਟਰੀਜ਼ ਨੇ ਜਿਹੜੀਆਂ ਹੁਣ ਇਸ ਤੋਂ ਉੱਪਰ ਉੱਠ ਚੁੱਕੀਆਂ ਨੇ, ਲੇਕਿਨ ਹਜੇ ਵੀ ਮੈਜੋਰਿਟੀ ਆਫ ਦ ਵਰਲਡ ਇਜ਼ ਔਨ ਦੋਜ਼ ਵਰਕਿੰਗ ਔਨ ਦੋਜ਼ ਲਾਈਨਸ ਓਨਲੀ,
ਜਿਹੜੀ ਸਨ ਦਾ ਕੰਮ ਕਰ ਰਹੀ ਹੋ, ਕੁਛ ਇੱਕ ਰੇਸ ਨਿਕਲ ਰਹੀ ਹੈ, ਥੱਲੇ ਐਸ ਸ਼ੇਪ ਦੀ ਨਦੀ, ਇੱਕ ਝੋਪੜੀ, ਦੋ ਵੀ ਸ਼ੇਪ ਦੇ ਪੰਛੀ ਬਣਾ ਦੇਣਗੇ। ਬਿਲਕੁਲ, ਅਸੀਂ ਡਰਾਇੰਗ ਤੱਕ ਦਾ ਰੱਟਾ ਮਾਰਿਆ ਹੋਇਆ ਐਂਡ ਦੈਨ ਵੀ ਸੇ ਕਿ ਨਹੀਂ ਜੀ ਆਰਟ ਕ੍ਰੀਏਟੀਵਿਟੀ ਦਿਸ ਐਂਡ ਦੈਟ, ਰਾਈਟ? ਮਤਲਬ ਅਸੀਂ ਬੱਚਿਆਂ ਨੂੰ ਸਿਖਾਉਣੀ ਹੋਈ ਹੈ ਕਿ ਇੱਦਾਂ ਲਾਈਨ ਬਣਾ ਦਿਓ, ਹੋ ਗਿਆ। So basically what you are saying, Vikramjeet, is Vikramjeet Singh ji, is that history is not just numbers or dates. There's much more to it and lot can be derived from that. And that is what you are imbibing in the youngsters of India, ke apne itihas te maan kariye te usde vichon si sabak katke jada zindagi vich laiye. Tuhade naal kisi ne sampark karna hoye, tuhade sara jada work hai dekhna hoye, te koi website ya tuhada koi sampark karan layi number? Vikramjeets.com ਹੈਗੀ ਹੈ, heritageshala.com ਹੈ, ਮੇਰਾ ਨਾਮ ਵਿਕਰਮਜੀਤ ਸਿੰਘ ਰੂਪਰਾਏ ਤੁਸੀਂ ਪਾਓਗੇ ਤੇ ਬਹੁਤ ਈਜ਼ੀਲੀ ਮੇਰੇ ਤੱਕ ਪਹੁੰਚਿਆ ਜਾ ਸਕਦਾ ਹੈ। ਮੇਰੇ ਨੰਬਰ, ਡਿਟੇਲ ਵਗੈਰਾ ਸਭ ਸਾਈਟਸ ਤੇ ਹੈਗੀਆਂ ਨੇ। ਵਿਕਰਮਜੀਤ ਸਿੰਘ ਜੀ, ਬਹੁਤ ਆਨੰਦ ਆਇਆ ਤੁਹਾਡੇ ਨਾਲ ਗੱਲ ਕਰਕੇ, ਤੇ ਬੜਾ ਮਾਣ ਹੈਗਾ ਕਿ ਤੁਸੀਂ ਸਾਡੀ ਸੰਸਕ੍ਰਿਤੀ ਨੂੰ ਬਚਾਉਣ ਲਈ ਯਤਨ ਕਰ ਰਹੇ ਹੋ ਤੇ ਆਉਣ ਵਾਲੀ ਪਨੀਰੀ ਨੂੰ ਨਾਲ ਜੋੜ ਰਹੇ ਹੋ। ਆਸ ਕਰਦੇ ਹਾਂ ਕਿ ਇਸੇ ਤਰੀਕੇ ਨਾਲ ਤੁਸੀਂ ਕਾਮਯਾਬੀ ਹਾਸਲ ਕਰਦੇ ਰਹੋਗੇ। ਡੈਲੀਜ਼ ਹੈਰੀਟੇਜ ਟੌਪ 10 ਜਿਹੜਾ ਤੁਸੀਂ ਬੋਲੀਜ਼ 'ਤੇ ਕੰਮ ਕੀਤਾ, ਇਸ ਤੋਂ ਬਾਅਦ ਹੁਣ ਤੁਹਾਡੀਆਂ ਫੋਰਟਸ ਅਤੇ ਮੋਨੂਮੈਂਟਸ ਦੇ ਉੱਤੇ ਵੀ ਤੁਸੀਂ ਇਹ ਬੁੱਕਲੈਟਸ ਕੱਢੋਗੇ ਤੇ ਆਸ ਕਰਦੇ ਹਾਂ ਇਸੇ ਤਰੀਕੇ ਨਾਲ ਹਿੰਦੁਸਤਾਨ ਦੇ ਵਿੱਚ ਤੁਸੀਂ ਕਾਫੀ ਸਟੇਟਸ ਨਾਲ ਵੀ ਜੁੜੇ ਹੋਏ ਹੋ ਜਿੱਥੇ ਤੁਸੀਂ ਐਡਵਾਈਜ਼ਰ ਹੈਗੇ ਹੋ ਆਰਟ ਐਂਡ ਕਲਚਰ ਬਾਰੇ, ਅਤੇ ਹਰ ਸਟੇਟ ਦੇ ਵਿੱਚ ਅਤੇ ਖਾਸ ਤੌਰ 'ਤੇ ਪੰਜਾਬ ਵਿੱਚ ਵੀ ਬਹੁਤ ਕੁਝ ਹੈ ਜਿਹੜਾ ਕਿ ਦੱਬਿਆ ਜਾ ਰਿਹਾ ਹੈ, ਉਸਨੂੰ ਬਾਹਰ ਕੱਢਣ ਵਿੱਚ ਤੁਸੀਂ ਕਾਮਯਾਬ ਰਹੋਗੇ। ਵੰਸ ਅਗੇਨ ਥੈਂਕ ਯੂ ਵੈਰੀ ਮੱਚ ਫੋਰ ਯੋਰ ਟਾਈਮ ਐਂਡ ਬੈਸਟ ਵਿਸ਼ਸ। ਥੈਂਕ ਯੂ, ਸਤਿ ਸ਼੍ਰੀ ਅਕਾਲ ਜੀ। ਸੋ ਇਹ ਸਨ ਸਾਡੇ ਮਹਿਮਾਨ ਵਿਕਰਮਜੀਤ ਸਿੰਘ ਰੂਪਰਾਏ, ਜਿਨ੍ਹਾਂ ਨੇ ਕਿ ਅੱਜ ਸਾਂਝ ਪਾਈ ਅਤੇ ਮਹੱਤਵਪੂਰਨ ਵਿਸ਼ੇ 'ਤੇ ਗੱਲਬਾਤ ਕੀਤੀ ਕਿ ਕਿਸ ਤਰ੍ਹਾਂ ਅਸੀਂ ਇਤਿਹਾਸ ਨੂੰ ਸਿਰਫ ਕਿਤਾਬਾਂ ਤੱਕ ਹੀ ਸੀਮਤ ਨਾ ਕਰ ਦਈਏ ਕਿ ਅਸੀਂ ਡੇਟਸ ਅਤੇ ਨੰਬਰਸ ਨਾਲ ਜੁੜ ਜਾਈਏ, ਪਰ ਇਸ ਇਤਿਹਾਸ ਤੋਂ ਇੱਥੇ ਸੰਸਕ੍ਰਿਤੀ ਤੋਂ ਸਿੱਖ ਕੇ ਆਪਣੇ ਜੀਵਨ ਵਿੱਚ ਉਸਨੂੰ ਲਾਗੂ ਕਰਕੇ ਆਪਣੀ ਨਾਲ ਵਾਲੀ ਪਨੀਰੀ ਨੂੰ ਵੀ ਜੋੜੀਏ। ਸੋ ਵਿਕਰਮਜੀਤ ਸਿੰਘ ਰੂਪਰਾਏ ਬਾਰੇ ਤੁਸੀਂ ਕੋਈ ਵੀ ਜਾਣਕਾਰੀ ਲੈਣੀ ਹੋਏ ਤਾਂ ਤੁਸੀਂ ਇਹਨਾਂ ਨੂੰ ਗੂਗਲ ਕਰ ਸਕਦੇ ਹੋ। ਤੁਹਾਡਾ ਮੇਰਾ ਸਾਥ ਹੋਇਆ ਕਰਦਾ ਹੈ ਮੰਡੇ ਟੂ ਫਰਾਈਡੇ ਸ਼ਾਮ ਦੇ 7 ਵਜੇ ਪੈਸੀਫਿਕ ਸਟੈਂਡਰਡ ਟਾਈਮ ਦੇ ਮੁਤਾਬਿਕ ਮੇਰੇ ਨਾਲ ਸਾਂਝ ਪਾਣੀ ਹੋਏ ਤਾਂ ਸੰਪਰਕ ਕਰ ਸਕਦੇ ਹੋ 604-603-7555 ਜਾਂ ਫਿਰ ਈਮੇਲ ਜ਼ਰੀਏ harpreetsingshow@gmail.com। ਇੱਥੇ ਹੀ ਕਰਨਾ ਪ੍ਰੋਗਰਾਮ ਦੀ ਸਮਾਪਤੀ, ਫਿਰ ਮੁਲਾਕਾਤ ਕਰਾਂਗੇ। ਹੈਵ ਅ ਸੇਫ ਈਵਨਿੰਗ, ਸਟੇ ਹੈਲਦੀ ਐਂਡ ਇੰਜੋਏ ਯੋਰਸੈਲਫ। ਜੇ ਕਿਸੇ ਬਿਜ਼ਨਸਮੈਨ ਨੂੰ ਕੋਈ ਪਿਆਰ ਕਰਦਾ ਹੈ ਤਾਂ ਕੀ ਵਜ੍ਹਾ ਹੋ ਸਕਦੀ ਹੈ? ਸੁਖੀ ਬਾਟ ਮੋਟਰਸ ਦੇ ਓਨਰ ਸੁਖੀ ਬਾਟ ਨੂੰ ਵੇਖ ਕੇ ਇਹ ਗੱਲ ਸਮਝ ਆ ਜਾਂਦੀ ਹੈ। ਇੰਟੈਲੀਜੈਂਸ ਦਾ ਉਦਾਹਰਣ ਇਹ ਹੈ ਕਿ ਕਾਰ ਸੈਗਮੈਂਟ ਤੋਂ ਵੱਖ ਸੁਖੀ ਬਾਟ ਮੋਟਰਸ ਲੈ ਕੇ ਆਏ ਨੇ ਸਰੀ ਦਾ ਪਹਿਲਾ ਟਰੱਕ ਸੈਂਟਰ, ਜਿੱਥੇ ਤੁਹਾਡੇ ਲੋੜ ਦੇ ਹਿਸਾਬ ਨਾਲ ਤੁਹਾਨੂੰ ਲੋੜੀਂਦੇ ਟਰੱਕਸ ਬਾਰੇ ਗਾਈਡੈਂਸ ਦਿੱਤੀ ਜਾਂਦੀ ਹੈ। ਸਪੇਸ ਮੋਡੀਫਿਕੇਸ਼ਨ ਤੇ ਫਿਊਲ ਐਫੀਸ਼ੀਐਂਸੀ ਸਭ ਨੂੰ ਧਿਆਨ ਵਿੱਚ ਰੱਖਿਆ ਜਾਂਦਾ ਹੈ। ਸੁਖੀ ਬਾਟ ਟਰੱਕ ਸੈਂਟਰ, ਇਹਨਾਂ ਟਰੱਕਾਂ ਨਾਲ ਹੀ ਹੈ ਟੌਰ। ਵੈਨਕਾਸਾ ਟਾਈਲ ਅਤੇ ਸਟੋਨ ਸ਼ੋਰੂਮ ਇੱਕ ਐਸੀ ਥਾਂ ਹੈ ਜਿੱਥੇ ਤੁਹਾਨੂੰ ਹੋਲਸੇਲ ਕੀਮਤਾਂ ਤੇ ਹਰ ਕਿਸਮ ਦੀਆਂ ਟਾਈਲਸ, ਸਟੋਨ, ਮਾਰਬਲ, ਬੈਕਸਪਲੈਸ਼, ਮੋਜ਼ੇਕ ਆਦਿ ਵਾਜਬ ਕੀਮਤਾਂ ਤੇ ਮਿਲ ਸਕਦਾ ਹੈ। ਇਟਾਲੀਅਨ, ਸਪੈਨਿਸ਼, ਚਾਈਨੀਜ਼ ਪੋਰਸਲੇਨ ਜਾਂ ਸੈਰਾਮਿਕ ਟਾਈਲਸ ਜਾਂ ਮਾਰਬਲ ਸਪੈਸ਼ਲ ਆਰਡਰ ਤੇ ਜਾਂ ਕਲੀਅਰੈਂਸ ਤੇ ਲੈ ਸਕਦੇ ਹੋ। ਮਾਲਕ ਡਾਇਰੈਕਟ ਟਾਈਲਸ ਇੰਪੋਰਟ ਕਰਦੇ ਹਨ, ਜਿਸ ਕਰਕੇ ਵਧੀਆ ਕੁਆਲਿਟੀ ਦਾ ਸਮਾਨ ਤੁਸੀਂ ਆਪਣੇ ਘਰ ਦਾ ਸ਼ਿੰਗਾਰ ਬਣਾ ਸਕਦੇ ਹੋ। ਅੱਜ ਹੀ ਵਿਜ਼ਿਟ ਕਰੋ 1304284 Avenue ਸਰੀ। ਪੰਜਾਬੀ ਹਿੰਦੀ ਵਿੱਚ ਗੱਲ ਕਰਨ ਲਈ ਕਾਲ ਕਰੋ 604-330-7363, 604-330-7363।